जस्टिव देख रहे हो तुसी, मैं केपी सिंह टू द पॉइंट में तुहाडा स्वागत करता हां। पंजाब दे विच शराब कांड ते सियासी घमसान मचा होया, दूजे पासे सैकड़े की गिनती विच इस ते मुद्दे बाहर आ चुके हैं ते 100 तो वध मौतां 70 विच चुके हैं, उत्थे वैन पै रहे हैं, पर जिहड़ी सियासत है वो इन्हां संजीदगियां नूं किन्ना समझदी है, सवाल सियासत ते होवेगा। ये उही सियासत है जिहड़ी कहिंदी सी कि पंजाब विच नशे की वजह करके पंजाब का नाम बदनाम किया जा रहा है, ये उही सियासत है जिहड़ी कहिंदी सी 4 हफ्ते विच नशे का लक तोड़ देवांगे, ये उही सियासत है जिहड़ी एक दूजे ते इल्जाम लाउंदी है, उही सियासत है वार बार फिर इल्जाम लगा रही है, कोई CBI जांच की मांग करता है, सब दे विचाले प्रताप सिंह बाजवा ते शमशेर सिंह दुल्लू होरां दा जिक्र हुंदा जिहड़े CBI जांच की मांग करते हैं, पंजाब कांग्रेस उन्हां दे खिलाफ एक्शन लैण की जिद ते अड़ गई है। पर इस सब दे विचाले पंजाब दे मुख्यमंत्री कैप्टन अमरिंदर सिंह दा बयान आउंदा कि 2 दिन उन्होंने अफसरां नूं दित्ते है, ये उही कैप्टन अमरिंदर सिंह है जिहड़े चोणां दे वेले कहिंदे सी 4 हफ्ते नशे लक तोड़ दांगे, हुण असी इसे कैप्टन अमरिंदर सिंह नूं सवाल कर रहे हैं 2 दिन विच की करनगे कैप्टन। अकाली दल ने प्रोटेस्ट किए हैं, होर जथेबंदियां वो प्रोटेस्ट कर रही हैं, जिहड़े बुद्धिजीवी है वो सरकार के खिलाफ मुजाहरे कर रहे हैं, आम आदमी पार्टी ने इस मौके कई थावां ते प्रदर्शन किए हैं, पहली बार आम आदमी पार्टी के प्रदर्शन इन्नी वड्डियां थावां ते देखे गए हैं, सियासत क्या की रही है पहले सुन लिए। पूरी पुलिस नूं और पूरे एक्साइज डिपार्टमेंट नूं हुण मैं इस काम ते लाया होया कि मैं चाहुंदा कि अगले 2 दिन च काम खत्म करिए, सारयां नूं फड़ो जिन्हां नूं फड़ना और उन्हां नूं सख्त तो सख्त असीं इहदे ते कदम चक्कांगे ताकि इन्हां दी अगे वास्ते कोई होर अजिहा कदम ना चक सके, समझे कि असीं की करन लगे हैं। मैं कांग्रेस अध्यक्षा नूं इन्हां लोकां दी फौरी तौर ते एक्सपल्शन वास्ते मंग करूंगा, मैनूं पता है अज कांग्रेस पार्टी नूं एक एक मैंबर राज्यसभा की लोड़ है, पर अजे लोग जो सिर्फ चंद गनमैना वास्ते अपनी सिक्योरिटी लैण वास्ते अपना धर्म बदल सकते है, अपनी पार्टी के खिलाफ अगर काम कर सकते है, वह लोग मौके आने पर जरूरत पैण पर जिदन भीड़ पई पार्टी के नाल नहीं खड़नगे। आ मैं सारिया गल्लां कांग्रेस अध्यक्षा के ध्यान च लैके आऊँगा तो मैं मंग करूँगा भी इन्हों के खिलाफ कार्रवाई की जाए। दुशहरे का फंक्शन रेलवे ट्रैक के उत्ते करा के इन्ना वड्डा कट करके जब उत्थे ट्रेन आई तो इन्हां दी मौतां हुईयां, अज ताई इन्नी सारी मौतां दे जिम्मेवार किसी नूं नहीं ठहराया गया क्योंकि कांग्रेसियां दे नाल तालुक सीगे कि आ भी हादसा उस दुशहरा ट्रैजेडी का रिपीट होगा जिथे लिपा पोती करके अपनियां नूं बचाउण वास्ते कई सौ बेगुनाहां दी जाना जान गया, लेकिन ये सरकार मैनूं लगता है इंसाफ दे विच कितें एक बार फिर नाकाम ना रह जाए। सरकारी घर पे रहना चाहिए ना, वहाँ हम सामने घर के सामने बैठकर हम एक बार पहले भी प्रकाश सिंह बादल भी तो मिलने आए थे, उनके घर पे भी गए हैं वफद लेके, लेकिन ये कौन सी बात है कि आप चुने हुए जो रिप्रेजेंटेटिव हैं उनको भी नहीं मिल रहे, आम जनता कैसे सोच सकती है उनको मिलने का। ये महकमा किहदे कोले आ? कैप्टन अमरिंदर सिंह दे कोले। पंजाब दे विच हर जिले च रेता चोरी हो रहा, महकमा माइनिंग किहदे कोले आ? कैप्टन अमरिंदर सिंह दे कोले। और कैप्टन अमरिंदर सिंह कित्थे हैगे आ? कैप्टन अमरिंदर सिंह गुफावासी होए हुए आ, सैल्फ क्वारंटाइन ते आ, उन्हां नालों वडेरी उम्र दे बजुर्ग पंजाब च तुरे फिरदे आ, कैप्टन साहब नूं की ज़्यादा करोना का डर हैगा? सो शासन गुफावासी आ ते प्रशासन कोई जवाब दे नहीं हैगा। सियासत खूब हो रही है, सवाल क्यों पूछा जाएगा इस डिबेट में? सवाल वड्डा ही पूछा जाएंगे पंजाब शराब कांड की, तभी सियासत असल मुद्दे नूं विसारता नहीं जाएगी, ये चेहरिया केंद्रित नहीं हो जाएगी, साडा सवाल यह है। इस सवाल पर बहस करांगे, पैनल साडा मौजूद हैगा, उन्हां दा तारफ करा रहे हैं, पंजाब दीआं तिन्ने जिहड़ियां मुख पार्टियां हैगियां उन्हां दे बुलारे साडे नाल मौजूद हैगे, राणा बलजीत सिंह चहल, दिनेश चड्ढा आम आदमी पार्टी तो, राणा बलजीत सिंह चहल कांग्रेस तो है, अर्शदीप सिंह कलेर श्रोमणी अकाली दल तो, तिन्ने बुलारे अपनी अपनी पार्टियां दे, तिन्ने यूथ नूं रिप्रजेंट करते, इस लिए उन्होंने सद्या, तिन्हां दा बहुत स्वागत है सर। राणा बलजीत सिंह चहल, पहला सवाल तुहानूं करना चाहूँगा राणा बलजीत सिंह चहल, 4 हफ्ते तुसीं कहा सी नशे लक तोड़ दांगे, हुण 2 दिन मंग ले गए, इन्ने साल की कीता?
देखो केके साहब, पंजाब की बड़ी मंदभागी वाली गल है, तो मंदभागी घटना है जो पिछले दिनों दे विच हुई है। जिथों तक तुसी नशे की गल करते हो, नशे की कोई सडनली इकोदम कोई कैप्टन अमरिंदर सिंह कोई जादू की छड़ी नहीं सी भी वह मार दे ते नशा खत्म। सानू नशे नूं खत्म करन वास्ते सारिया धिरां नूं सोसाइटी नूं एक प्लेटफॉर्म से आना पैना, तो फिर नशे का पंजाब विचों खात्मा हो सकता। सर सारी धिर आ जाएगी, चहल साहब चहल साहब सारिया धिर कट्ठिया कर लो गे, तुम तो आप ही धिर नहीं कट्ठी कर पा रहे, तुहाडे तां आपदे कलेश पै जांदा। किस गल दा कलेश केपी साहब? तुहाडे लीडर जो डिमांड करदे आ सर, भुल गए तुसीं 40 MLA की डिमांड करदे सीगे, भुल गए तुसीं जिहड़े तुहाडे MLA जिक्र हो रहे आ विच उहनां दे सियासी कनैक्शन जिक्र हो रहे आ, भुल गए तुसीं प्रताप सिंह बाजवा ते शमशेर सिंह दूलो जिहड़े गवर्नर कोले जाके आउंदे आ। की याद करावां चाहल साहब तुहानूं मैं? मेरी गल सुनो जी, पहली गल जिथों तिकर तुसीं सरदार प्रताप सिंह बाजवा ते शमशेर सिंह दूलो उहनां दी गल करदे हो, साडी पार्टी दे विच डेमोक्रेसी आ, हरेक नूं अपनी आवाज़ रखण दा अपने हिसाब नाल ढंग आ, उह जाके रख सकदा है। जे सरदार प्रताप सिंह बाजवा होरां नूं इह वाजिब लग्गिया कि उहनां ने जाके राजपाल कोलों मंग रखनी है तो उन्होंने रख दी। सर तुहाडी पार्टी डेमोक्रेसी इह कहिंदी आ जिहड़ी डेमोक्रेसी दे विच आवाज़ चुकणा उहनां नूं बाहर कढ दो पार्टी तों, तुहाडी पार्टी दी डिमांड इह होर लापी है? नहीं नहीं नहीं, इह जो अज सुनील जाखड़ होर साहब होरां ते तुसीं गल लिया रहे हो, प्रेजिडेंट होने के नाते प्रधान दी बहुत जिम्मेदारियां बन जांदियां कि हरेक गल प्रोटोकॉल दे विच रह के कीती जावे। सो उन्होंने जो विचार सी अपने मीडिया दे सामने रख दिते, वह दोनों ही लीडर बहुत वड्डे कद दे आ, उन्हां दे खैर चंगा माड़ा कहना मेरे लिए बहुत गलत गल होगी। चलो मैं सवाल कर दिंदा चहल साहब, मैं सवाल कर दिंदा, तुहाडे लई सौखा होजूगा कहना, जाखड़ साहब की धमकी में कोई दम नहीं, उन्होंने कांग्रेस हाई कमान है, उन्होंने छत्र छाया प्रताप सिंह बाजवा शमशेर सिंह दुल्लो, कोई फायदा नहीं जाखड़ साहब की इस धमकी का चेतावनी का, यही कहना चाह रहे हो? मैं तुहानू यही गल कह रहा कि दोनों कद्दावर लीडर श्री प्रताप सिंह बाजवा सोनिया गांधी जी को परसों मिल के आए हैं, तो हुण फिर उन्होंने भी अपनी मंग रखने की गल की, उन्होंने बराबर ही पंजाब प्रदेश कांग्रेस के जाखड़ साहब उन्हों का भी कद बहुत वड्डा, उन्होंने मिलने की गल की। सो दोनों की जो अपन मंगा है श्रीमती सोनिया गांधी जी को रख देंगे, चीफ स्पोक्सपर्सन करना मेरा कोई फर्ज ठीक है। चड्डा साहब मैं तुहाडे कोले तुहाडी पार्टी का व्यू पॉइंट भी लूँगा, पर पहला मैनू व्यू पॉइंट ये दे दो, जिहड़े कहिंदे आ कि पहला उह मिल के आए हुण मिलन चले आ, सर सवाल यह है सारे मुद्दे नूं पटका के किसे चेहरियां दी सियासत ते फिट तां नहीं कर लैणगे? चड्डा साहब देखो सर, मसला यह है कि चिट्टा गंभीर एक कांड पंजाब दे विच वापरिया कि सैकड़े लोग साडे पंजाब दे जहरीली शराब पीते नाल जिन्हां दी जान चली गई, पर अज लॉकडाउन दे विच सरकार दी स्थिति यह है करोना दी टोटल के चाहे इन्हां दी पार्टी दे नुमाइंदे होण चाहे विरोधी धिरां होण, वड्डे तों वड्डे जिहड़ियां घटनावां दे उप्पर वी उहनां दी आवाज़ सुणन दी बजाए उहनां दे नाल बैठ के गलबात करन दी बजाए हल कढ़न दी बजाए सरकार सिर्फ उहनां दी आवाज़ नूं दबाण दा रस्ता अपना रही है। चड्डा साहब मैं सवाल कर रहा सीगा, चड्डा साहब मैं मेरा सवाल यह सीगा, मुद्दे गंभीर मुद्दा है, संजीदगी वाला मुद्दा है, इहनूं शिफ्ट तां नहीं कर रही सियासत? कांग्रेस पार्टी की कर रही है, कांग्रेस पार्टी दे लीडर आप सोची की कर रहे हैं, इहनां दा की प्लान है, इह तां कांग्रेस पार्टी दस सकदी है, पर जो सानूं ओपोजिशन दे विच बैठे नजर आ रहा उह इह नजर आ रहा कि जे कोई लोकां दे हित दी गल करदा कि माफिया दे विरोध दी गल करदा कोई भी है उहदी आवाज़ नूं शरम ਪਾਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸਰਕਾਰ ਕਰ ਰਹੀ ਹੈ। ਜਿਵੇਂ ਕਿ ਸਾਡੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਡੇ ਵਿਧਾਇਕ ਜਿਹੜੇ ਜਿਹੋ ਸੀਐਮ ਸਾਹਿਬ ਦੇ ਕੋਲ ਚੱਲੇ ਸੀਗੇ ਉਹਨਾਂ ਦੇ ਫਾਰਮ ਪੁੱਛਤੇ, ਜੇ ਲੋਕਾਂ ਦੇ ਚੁਣੇ ਵੀ ਨੁਮਾਇੰਦੇ ਸੀਐਮ ਕੋਲ ਨਹੀਂ ਜਾਣਗੇ ਤਾਂ ਹੋਰ ਕੌਣ ਜਾਏਗਾ? ਮੈਂ ਇਸੇ ਪੁਆਇੰਟ ਤੇ ਆ ਰਿਹਾ ਦਿਨੇਸ਼ ਜੀ, ਇਸੇ ਪੁਆਇੰਟ ਤੇ ਆ ਰਿਹਾ, ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ, ਉਹਨਾਂ ਨੂੰ ਥਾਣੇ ਦੇ ਵਿੱਚ ਦੱਬ ਦਿੱਤਾ ਗਿਆ ਤਾਂ ਕਿ ਉਹ ਮਾਫੀ ਦੇ ਬੁੱਲਾ ਸਕਣ, ਤਾਂ ਕਿ ਜਿਹੜੀ ਪੰਜਾਬ ਦੇ ਵਿੱਚ ਇਸ ਕਦਰ ਮਾਫੀ ਦੇ ਕਦਰ ਮਚਾਇਆ ਹੋਇਆ ਸ਼ਰਾਬ ਮਾਫੀ ਦੇ ਜਾਂ ਹੋਰ ਨਸ਼ੇ ਦੇ ਮਾਫੀ ਦੇ ਉਹਦੀ ਗੱਲ ਨਾ ਕਰ ਸਕਣ, ਉਹ ਗੱਲ ਅੱਗੇ ਮੀਡੀਆ 'ਚ ਨਾ ਕਰ ਸਕੇ। ਇਹ ਪਹਿਲੀ ਵਾਰ ਹੋ ਰਿਹਾ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿਸ ਤਰ੍ਹਾਂ ਪੁਲਿਸ ਦੇ ਜ਼ੋਰ ਦੇ ਨਾਲ ਥਾਣਿਆਂ ਦੇ ਵਿੱਚ ਧੱਕਿਆ ਜਾ ਰਿਹਾ,
ਔਰ ਇਹ ਜਿਹੜਾ ਤਰੀਕਾ ਹੈ ਜਿਵੇਂ ਵਿਧਾਇਕਾਂ ਦੇ ਉੱਪਰ ਬਣਾਇਆ ਜਾ ਰਿਹਾ ਉਵੇਂ ਬਾਕੀ ਸਟੇਟ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਥੱਲੇ ਜਿਹੜੇ ਵੀ ਲੋਕ ਬੋਲਣ ਦੀ ਕੋਸ਼ਿਸ਼ ਕਰਦੇ ਆ ਵਿਰੋਧੀ ਧਿਰ ਪ੍ਰੋਟੈਸਟ ਕਰਦੀ ਹੈ, ਵਿਰੋਧੀ ਧਿਰ ਮੁੱਦਾ ਚੁੱਕਦੀ ਹੈ, ਜਦੋਂ ਆਮ ਲੋਕ ਪਰੇਸ਼ਾਨ ਹੈ, ਆਮ ਲੋਕਾਂ ਦੇ ਹਿੱਤ ਦੀ ਗੱਲ ਕੋਈ ਸਿਆਸਤ ਕਰਨਾ ਚਾਹੁੰਦੀ ਹੈ ਉਦੋਂ ਸੀਐਮ ਸਾਹਿਬ ਨਹੀਂ ਮਿਲਦੇ ਪਏ। ਪਰ ਸਵਾਲ ਇਸ ਦੇ ਨਾਲ ਇਹ ਵੀ ਹੈਗਾ ਕਿ ਜਦੋਂ ਪਾਰਟੀ ਦੇ ਵਿੱਚ ਆਪਦੇ ਇਹਨਾਂ ਦੇ ਵਿਧਾਇਕ ਹੈ ਜਾਂ ਆਪਦੇ ਲੀਡਰ ਉਹ ਇਹ ਕਹਿਣ ਕਿ ਅਸੀਂ ਸੀਐਮ ਸਾਹਿਬ ਨੂੰ ਮਿਲ ਨਹੀਂ ਪਾਉਂਦੇ, ਜਦੋਂ ਸਵਾਲ ਇਹ ਉੱਠਦਾ ਹੋਵੇ ਕਿ ਸੀਐਮ ਸਾਹਿਬ ਬਾਹਰ ਨਹੀਂ ਦੇਖਦੇ, ਪਰ ਇਹਨਾਂ ਸਵਾਲਾਂ ਦੇ ਨਾਲ ਸਵਾਲ ਇਹ ਕਿਉਂ ਨਹੀਂ ਪੁੱਛਿਆ ਜਾ ਰਿਹਾ ਕਿ ਇਸ ਮੁੱਦੇ ਦੇ ਵਿੱਚ ਪੀੜਿਤ ਪਰਿਵਾਰਾਂ ਦਾ ਬਣੇਗਾ ਕੀ, ਪੀੜਿਤ ਪਰਿਵਾਰਾਂ ਦਾ ਦਰਦ ਹੈ ਜਿਹੜਾ ਉਹ ਕਿੰਨਾ ਸਿਆਸਤ ਨੂੰ ਸਮਝ ਆਉਂਦਾ, ਇਹ ਸਵਾਲ ਕਿਉਂ ਨਹੀਂ ਪੁੱਛਿਆ ਜਾ ਰਿਹਾ, ਇਹ ਸਵਾਲ ਨੂੰ ਪਾਸੇ ਤਾਂ ਨਹੀਂ ਕੀਤਾ ਜਾ ਰਿਹਾ। ਵਾਪਸ ਆ ਰਹੇ ਅਸੀਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਵਿੱਚ ਸ਼ਰਾਬ ਕਾਂਡ 'ਤੇ ਤਪੀ ਸਿਆਸਤ ਅਸਲ ਮੁੱਦੇ ਨੂੰ ਵਿਸਾਰ ਤਾਂ ਨਹੀਂ ਜਾਵੇਗੀ। ਦਿਨੇਸ਼ ਚੱਡਾ ਤੁਸੀਂ ਆਪਣੀ ਗੱਲ ਵੀ ਪੂਰੀ ਕਰ ਲਓ ਅਤੇ ਇਸ ਗੱਲ ਦੇ ਨਾਲ ਇੱਕ ਸਵਾਲ ਵੀ ਲੈ ਲਓ। ਕੈਪਟਨ ਅਮਰਿੰਦਰ ਸਿੰਘ ਇਹ ਕਹਿੰਦੇ ਆ ਕਿ ਤੁਸੀਂ ਘਟੀਆ ਸਿਆਸਤ ਕਰ ਰਹੇ ਹੋ ਵਿਰੋਧੀ ਸਾਰੇ, ਦਿਨੇਸ਼ ਚੱਡਾ ਦੇਖੋ ਵਿਰੋਧੀ ਕਿਹੜੀ ਘਟੀਆ ਸਿਆਸਤ ਕਰ ਰਹੇ ਹਨ, ਜੋ ਪੰਜਾਬ ਦੇ ਵਿੱਚ ਜੇ ਵਿਰੋਧੀਆਂ ਦੀ ਗੱਲ ਸੁਣੀ ਹੁੰਦੀ ਜਦੋਂ ਪਟਿਆਲਾ ਦੇ ਵਿੱਚ ਡਿਸਟਿਲਰੀ ਕਾਂਗਰਸੀਆਂ ਦੀ ਫੜੀ ਗਈ, ਜਦੋਂ ਖੰਨਾ ਦੇ ਵਿੱਚ ਜਿਹੜੀ ਡਿਸਟਿਲਰੀ ਕਾਂਗਰਸੀਆਂ ਦੀ ਫੜੀ ਗਈ, ਜੇ ਉਦੋਂ ਤੋਂ ਵਿਰੋਧੀਆਂ ਦੀ ਗੱਲ ਸੁਣੀ ਹੁੰਦੀ, ਉਦੋਂ ਤੋਂ ਵਿਰੋਧੀਆਂ ਦੀ ਗੱਲ ਸੁਣ ਕੇ ਆਪਣੇ ਜਿਹੜੇ ਸਰਕਾਰੀ ਸਰਪ੍ਰਸਤੀ ਪ੍ਰਾਪਤ ਦੇ ਮਾਫੀ ਹੈ ਉਹ ਬੰਦ ਕਰਵਾਏ ਹੁੰਦੇ ਤਾਂ ਅੱਜ ਪੰਜਾਬ ਦੇ ਵਿੱਚ ਸੈਂਕੜੇ ਲੋਕਾਂ ਦੀ ਜਾਨ ਨਾ ਜਾਂਦੀ। ਦੱਸੋ ਜੇਕਰ ਲੋਕਾਂ ਦੀ ਜਾਨ ਪੰਜਾਬ ਦੇ ਵਿੱਚ ਬਚਾਉਣ ਦੀ ਵਿਰੋਧੀ ਧਿਰ ਗੱਲ ਕਰਦੀ ਹੈ, ਜੇਕਰ ਵਿਰੋਧੀ ਧਿਰ ਸਰਕਾਰ ਦਾ ਮਾਫੀਆ ਵਧਾਉਣ ਦੀ, ਸਰਕਾਰ ਦਾ ਜਿਹੜਾ ਮਾਲੀਆ ਵਧਾਉਣ ਦੀ ਗੱਲ ਕਰਦੀ ਹੈ ਤਾਂ ਕੀ ਉਹ ਘਟੀਆ ਸਿਆਸਤ ਹੈ? ਅੱਜ ਵੀ ਜੇ ਜਦੋਂ ਸੈਂਕੜੇ ਜਾਨਾਂ ਚਲੀਆਂ ਗਈਆਂ ਸਰਕਾਰ ਦੀ ਨਲੈਕੀ ਕਰਕੇ, ਜਦੋਂ ਸਰਕਾਰ ਸਹੀ ਸਮੇਂ ਤੇ ਸਤਰਕ ਨਹੀਂ ਹੋਈ, ਜੇ ਉਹਦੇ ਕਰਕੇ ਸੈਂਕੜੇ ਜਾਨਾਂ ਚਲੀ ਗਈਆਂ, ਉਹਦੇ ਵਿਰੋਧ ਦੇ ਵਿੱਚ ਜੇ ਵਿਰੋਧੀ ਧਿਰ ਦੁਬਾਰਾ ਆਪਣੀ ਆਵਾਜ਼ ਬੁਲੰਦ ਕਰਦੀ ਹੈ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ, ਸੁੱਤੇ ਪਏ ਕੈਪਟਨ ਸਾਹਿਬ ਨੂੰ ਜਗਾਉਣ ਦੇ ਲਈ, ਕਿ ਤੁਸੀਂ ਵਿਰੋਧੀ ਧਿਰ ਦੇ ਬਾਰ ਬਾਰ ਕਹਿਣ ਤੋਂ ਵੀ ਨਹੀਂ ਜਾਗ ਰਹੇ, ਕਿੱਥੇ ਤੁਸੀਂ ਚਲੇ ਗਏ, ਕਿੱਥੇ ਤੁਸੀਂ ਖੋ ਗਏ, ਇਹਦੇ ਦੱਸੋ ਕਿਹੜੀ ਘਟੀਆ ਸਿਆਸਤ ਹੈ? ਵਿਰੋਧੀ ਧਿਰ ਜਿਹੜੀ ਜਿਹੜੀ ਗੱਲ ਦੇ ਲਈ ਲੋਕਾਂ ਨੇ ਚੁਣਿਆ ਹੋਇਆ, ਜਿਹੜੀ ਗੱਲ ਦੇ ਲਈ ਨੁਮਾਇੰਦਿਆਂ ਨੂੰ ਚੁਣਿਆ ਹੋਇਆ, ਉਹ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੈ, ਪੁਲਿਸ ਦੀਆਂ ਲਾਠੀਆਂ ਖਾ ਕੇ ਵੀ ਨਿਭਾ ਰਹੇ ਹੈ। ਸਿਰਫ ਜੇ ਵਿਰੋਧੀ ਧਿਰ ਦਾ ਜਿਹੜੀ ਹੈ ਉਹ ਪੁਲਿਸ ਦੇ ਨਾਲ ਇਸ ਤਰੀਕੇ ਨਾਲ ਟੱਕਰ ਲਏ ਬਗੈਰ ਵੀ ਕੰਮ ਚੱਲ ਸਕਦਾ ਜੇ ਚਲਾਉਣਾ ਹੋਵੇ, ਪਰ ਕਿਉਂਕਿ ਲੋਕਾਂ ਦੀਆਂ ਦਿੱਤੀ ਹੋਈ ਡਿਊਟੀ ਨੂੰ ਨਿਭਾਉਣਾ ਵਿਰੋਧੀ ਧਿਰ ਦਾ ਕੰਮ ਹੈ, ਜਿਸ ਕਰਕੇ ਵਿਰੋਧੀ ਧਿਰ ਨਿਭਾ ਰਹੀ ਹੈ। ਘਟੀਆ ਜਿਹੜੀ ਪੱਧਰ ਦੀ ਸਿਆਸਤ ਹੈ, ਮੁਨਾਫੇ ਦੀ ਸਿਆਸਤ, ਨਿੱਜੀ ਹਿੱਤਾਂ ਦੀ ਸਿਆਸਤ ਜਿਹੜੀ ਹੈ ਉਹ ਰੂਲਿੰਗ ਪਾਰਟੀ ਕਾਂਗਰਸ ਪਾਰਟੀ ਕਰ ਰਹੀ ਹੈ, ਔਰ ਉਸ ਚੀਜ਼ ਦਾ ਵੱਡਾ ਸਬੂਤ ਜਿਹੜਾ ਇਹਨਾਂ ਦੇ ਆਪਣੇ ਐਮ ਪੀ ਬਾਜਵਾ ਸਾਹਿਬ ਨੇ, ਦੁੱਲੋ ਸਾਹਿਬ ਨੇ, ਅਸ਼ਵਨੀ ਸੇਖੜੀ ਨੇ ਖੁਦ ਦੇ ਦਿੱਤਾ। ਠੀਕ ਹੈ, ਮੈਂ ਵਾਪਸ ਆਊਂਗਾ ਦਿਨੇਸ਼ ਚੱਡਾ। ਅਰਸ਼ਦੀਪ ਸਿੰਘ ਕਲੇਰ ਸਰ, ਤੁਹਾਡੇ 'ਤੇ ਵਾਰ ਵਾਰ ਇਲਜ਼ਾਮ ਇਹ ਆ ਰਿਹਾ, ਸਿਆਸਤ ਘੁੰਮ ਘੁੰਮਾ ਕੇ ਤੁਹਾਡੇ ਕੋਲ ਆ ਜਾਂਦੀ ਹੈ, ਅਤੇ ਮੌਜੂਦਾ ਕਾਂਗਰਸ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਤੁਹਾਡੇ ਜਿਹੜੇ ਬੀਜੇ ਹੋਏ ਕੰਡੇ ਆ ਸਾਨੂੰ ਕੱਢਣੇ ਪੈ ਰਹੇ ਆ। ਕੇ ਪੀ ਜੀ, ਮੈਂ ਫੇਰ ਦੁਬਾਰਾ ਗੱਲ ਉੱਥੇ ਹੀ ਸ਼ੁਰੂ ਕਰਦੇ ਹਾਂ ਕਿ ਜਦੋਂ ਲੋਕਾਂ ਨੂੰ ਭਰਮਾਉਣਾ ਸੀ ਉਦੋਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੌਹਾਂ ਖਾਧੀਆਂ ਸੀ, ਅੱਜ ਰਾਣਾ ਜੀ ਕਹਿੰਦੇ ਕਿ ਕਿਹੜਾ ਕੋਈ ਜਾਦੂ ਦੀ ਛੜੀ ਹੈ। ਕੀ ਗੱਲ, ਜਿੱਦਣ ਗੁਟਕਾ ਸਾਹਿਬ ਵਰਗੀ ਪਵਿੱਤਰ ਚੀਜ਼ ਨੂੰ ਹੱਥ 'ਚ ਫੜਿਆ ਸੀ ਉਦੋਂ ਇਹ ਚੀਜ਼ ਪਤਾ ਨਹੀਂ ਸੀ ਕਿ ਜਾਦੂ ਦੀ ਛੜੀ ਹੈਗੀ ਹੈ ਜਾਂ ਕੋਈ ਪੋਲਿਸੀ ਹੈਗੀ ਹੈ। ਪਰ ਅੱਜ ਸਵਾਲ ਇਹ ਨਹੀਂ, ਅੱਜ ਵਿਰੋਧੀ ਧਿਰ ਕੀ ਕਹਿ ਰਹੀ ਹੈ, ਚਲੋ ਮੰਨ ਲੈਂਦੇ ਵਿਰੋਧੀ ਧਿਰ ਨੇ ਵਿਰੋਧ ਕਰਨਾ, ਅੱਜ ਸਵਾਲ ਕੌਣ ਚੱਕ ਰਿਹਾ? ਅੱਜ ਸਵਾਲ ਚੱਕ ਰਹੇ ਨੇ ਕਾਂਗਰਸ ਦੇ ਦੋ ਪ੍ਰਧਾਨ ਜਿਹੜੇ ਰਹਿ ਚੁੱਕੇ ਐਕਸ ਪ੍ਰਧਾਨ ਨੇ ਤੇ ਮੌਜੂਦਾ ਸੰਸਦ ਮੈਂਬਰ ਨੇ। ਅਗਰ ਉਹੀ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਸਵਾਲ ਖੜਾ ਕਰ ਰਹੇ ਨੇ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਚਿੰਤਾ ਦਾ ਵਿਸ਼ਾ। ਔਰ ਉਹਨਾਂ ਦੇ ਸਵਾਲਾਂ ਨੂੰ ਅਗਰ ਉਹ ਗੱਲ ਚੱਕ ਰਹੇ ਨੇ, ਅਗਰ ਉਹ ਲੋਕਾਂ ਦੀ ਗੱਲ ਮੁੱਦੇ ਉਠਾ ਰਹੇ ਨੇ ਤਾਂ ਜਾਖੜ ਸਾਹਿਬ ਕੀ ਜਵਾਬ ਦਿੰਦੇ ਨੇ ਕਿ ਜਿਹੜੀ ਥਾਲੀ ਵਿੱਚ ਖਾ ਰਹੇ ਨੇ ਉਸੇ 'ਚ ਹੀ ਛੇਕ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਕਿ ਸਾਰਾ ਖਾਣ ਪੀਣ ਦਾ ਹੀ ਮਸਲਾ ਹੈ ਕਾਂਗਰਸ ਦਾ ਇਹ। ਸੋ ਕਿਤੇ ਨਾ ਕਿਤੇ ਕੇ ਪੀ ਜੀ, ਇਹ ਜੋ ਮੈਂ ਫੇਰ ਦੁਬਾਰਾ ਗੱਲ ਕਹਿ ਦਿਆਂ, ਦੋ ਦਿਨਾਂ ਦੇ ਵਿੱਚ ਕੀ ਗੱਲ, ਇਹ ਇਹਨਾਂ ਨੂੰ ਪੁਲਿਸ ਨੂੰ ਇਹਦਾ ਮਤਲਬ ਇਹ ਪਤਾ ਸੀ ਕਿੱਥੇ ਕਿੱਥੇ ਕੀ ਹੋ ਰਿਹਾ। ਅਗਰ ਅੱਜ ਫੜਿਆ ਗਿਆ ਤਾਂ ਇਹ ਪਹਿਲਾਂ ਵੀ ਫੜਿਆ ਜਾ ਸਕਦਾ ਸੀ, ਇੱਥੋਂ ਸਾਫ਼ ਜ਼ਾਹਿਰ ਹੁੰਦਾ ਕਿ ਇਹਨਾਂ ਦੀ ਸਰਪ੍ਰਸਤੀ ਨੀਚੇ ਕੰਮ ਹੋ ਰਿਹਾ ਸੀ ਇਹ। ਕਲੇਰ ਸਾਹਿਬ, ਤੁਸੀਂ ਤਰਵੇਣੀ ਚੌਹਾਨ ਦਾ ਨਾਮ ਸੁਣਿਆ? ਹਾਂਜੀ। ਤਰਵੇਣੀ ਚੌਹਾਨ ਕੌਣ ਹੈ ਪਤਾ ਤੁਹਾਨੂੰ? ਨਹੀਂ, ਮੈਂ ਉਹਨਾਂ ਨੂੰ ਇੰਨਾ ਜ਼ਾਤੀ ਤੌਰ ਤੇ ਨਹੀਂ ਜਾਣਦਾ ਜੀ। ਉਹ ਤੁਹਾਡੀ ਪਾਰਟੀ ਨਾਲ ਸੰਬੰਧਿਤ ਰਹੀ ਹੈ ਤਰਵੇਣੀ ਚੌਹਾਨ, ਜਿਹੜੀ ਇਸ ਮਾਮਲੇ 'ਚ ਮੁੱਖ ਮੁਲਜ਼ਮ ਹੈ? ਮੈਂ ਉਹਨਾਂ ਨੂੰ ਨਹੀਂ ਜਾਣਦਾ ਜੀ। ਤੁਹਾਡੀ ਪਾਰਟੀ ਨਾਲ ਸੰਬੰਧ ਰੱਖਦੀ ਰਹੀ ਹੈ ਕਲੇਰ ਸਾਹਿਬ, ਇਸੇ ਕਰਕੇ ਵਾਰ ਵਾਰ ਸਰਕਾਰ ਇਹ ਕਹਿੰਦੀ ਹੈ ਕਿ ਤੁਹਾਡੇ ਬੀਜੇ ਹੋਏ ਕੰਡੇ ਆ। ਸਰ, ਸਰਕਾਰ ਦਾ ਸਵਾਲ ਬੰਦੇ ਮੰਨਦੇ ਆ, ਤੁਹਾਡੇ ਸਵਾਲ ਵੀ ਸਰ ਨਾਲ ਆ ਰਹੇ ਸਾਡੇ ਕੋਲੇ। ਕੇ ਪੀ ਜੀ, ਮੈਂ ਫੇਰ ਦੁਬਾਰਾ ਗੱਲ ਕਹਿ ਦਿਆਂ ਕਿ ਸਰਕਾਰ 3.5 ਸਾਲ ਬਾਅਦ ਅਗਰ ਮੈਂ ਜਿਹੜਾ ਐਲਾਨ ਹੁਣ ਦੋ ਦਿਨਾਂ 'ਚ ਪੰਜਾਬ ਸਰਕਾਰ ਨੇ ਫੜ ਲਿਆ, ਦੋ ਦਿਨਾਂ 'ਚ ਕੇ ਪੀ ਜੀ,
ਇਹ ਕੀ ਗੱਲ ਸਾਢੇ ਤਿੰਨ ਸਾਲ ਤੋਂ ਇਹਦਾ ਮਤਲਬ ਸਰਕਾਰ ਦੀ ਸਰਪ੍ਰਸਤੀ ਨੀਤੀ ਚੱਲ ਰਿਹਾ ਸੀ ਨਾ ਸਭ ਕੁਛ ਅਗਰ ਦੋ ਦਿਨਾਂ ਦੇ ਵਿੱਚ ਅੱਜ 4 ਲੱਖ ਲੀਟਰ ਤੁਸੀਂ ਫੜ ਕੇ ਫੜ ਸਕਦੇ ਹੋ ਤਾਂ ਸਾਢੇ ਤਿੰਨ ਸਾਲ ਜਿਹੜਾ ਇਸ ਚੱਕਰ ਨਾਲ ਤੁਸੀਂ ਰੈਵਨਿਊ ਨੂੰ ਲੋਸ ਕੀਤਾ ਇਹਦੀ ਜਵਾਬਦੇਹੀ ਕੌਣ ਦੇਵੇਗਾ ਰਾਣਾ ਬਲਜੀਤ ਸਿੰਘ ਚਹਿਲ ਕੈਪਟਨ ਅਮਰਿੰਦਰ ਸਿੰਘ ਦੇ ਮਹਿਕਮੇ ਆ ਸਾਰੇ ਇਹ ਸਰ ਕਾਰਵਾਈ ਦੇ ਨਾਂ 'ਤੇ ਕੀ ਕਰ ਰਹੇ ਹੋ ਤੁਸੀਂ 265 ਥਾਵਾਂ 'ਤੇ ਛਾਪੇ ਤੁਹਾਡੀ ਸਟੇਟਮੈਂਟ ਆਉਂਦੀ ਹੈ ਤੁਸੀਂ ਕਹਿ ਰਹੇ ਹੋ ਇੰਨੇ ਬੰਦੇ ਫੜ ਲਿਆ ਅਸੀਂ ਇੰਨਿਆਂ ਦੀ ਭਾਲ ਜਾ ਰਹੀ ਹੈ ਸਰ ਸਵਾਲ ਇਹ ਹੈ ਉਹਨਾਂ ਦੇ ਵਿੱਚ ਕੇਸ ਤੁਸੀਂ ਕਿਹੜੇ ਪਾ ਰਹੇ ਹੋ ਉਹਨਾਂ 'ਤੇ ਮੇਰੀ ਗੱਲ ਸੁਣੋ ਕੇਪੀ ਸਾਹਿਬ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੀ ਜ਼ੀਰੋ ਟੋਲਰੈਂਸ ਆ ਨਸ਼ੇ ਨੂੰ ਨੇ ਪਹਿਲਾਂ ਵੀ ਗੱਲ ਕੀਤੀ ਇਹ ਕਹਿੰਦਾ ਵੀ ਚਾਹੇ ਸਾਡੀ ਪਾਰਟੀ ਦੇ ਕਿਸੇ ਬੰਦੇ ਦੀ ਇਨਵੋਲਵਮੈਂਟ ਹੋਵੇ ਸਾਡੀ ਪਾਰਟੀ ਦਾ ਕੋਈ ਬੰਦਾ ਹੋਵੇ ਚਾਹੇ ਕੋਈ ਲੀਡਰ ਆ ਚਾਹੇ ਕੋਈ ਵਰਕਰ ਆ ਉਹਨੂੰ ਕਿਸੇ ਕੀਮਤ ਤੇ ਨਹੀਂ ਬਖਸ਼ਿਆ ਜਾਊਗਾ ਅਸਲ ਦੇ ਵਿੱਚ ਗੱਲ ਮੁੱਦਾ ਫਿਰ ਉਹੀ ਆ ਜਾਂਦਾ ਹੈ ਕਿ ਪਰਿਵਾਰਾਂ ਨੇ ਵੀ ਇਹ ਗੱਲ ਆਖੀ ਕਿ ਇਹ ਨੈਕਸਸ ਪਿਛਲੇ 15 ਸਾਲ ਸਰ ਕਦੋਂ ਤੀਕਰ ਤੁਸੀਂ ਇਹ ਦਲੀਲ ਦਿੰਦੇ ਰਹੋਗੇ ਰਾਣਾ ਬਲਜੀਤ ਸਿੰਘ ਚਹਿਲ ਇਹ ਕੰਮ ਸਾਡਾ ਸਰ ਸਵਾਲ ਕਰਨਾ ਤੁਸੀਂ ਇਹ ਦਲੀਲ ਨਹੀਂ ਦੇ ਸਕਦੇ ਕਿ ਇੰਨੇ ਸਾਲਾਂ ਤੋਂ ਤੁਹਾਡੀ ਸਰਕਾਰ ਹੈ ਸਰ ਤੁਸੀਂ 10 ਸਾਲ ਦਾ ਰੋਣਾ ਰੋਈ ਜਾਓਗੇ ਹੁਣ ਤੀਕਰ ਚਹਿਲ ਸਾਹਿਬ 10 ਸਾਲ ਦਾ ਰੋਣਾ ਨਹੀਂ 10 ਸਾਲ ਵਿੱਚ ਪੰਜਾਬ ਦੇ ਵਿੱਚ ਜੋ ਨਸ਼ੇ ਦੀਆਂ ਜੜਾਂ ਲਾਈਆਂ ਕੇਪੀ ਸਾਹਿਬ ਇਦਾਂ ਦੇ ਵਪਾਰ ਕੋਈ ਇੱਕ ਦਿਨ ਚ ਨਹੀਂ ਚੱਲ ਪੈਂਦੇ ਕਿ ਜੇ ਆਪਾਂ ਆਖੀਏ ਜੀ ਅੱਜ ਸਾਂਢਗਾਂਢ ਹੋਈ ਤੇ ਅੱਜ ਹੀ ਚੱਲ ਪਿਆ ਜੇ ਕੋਈ ਵੀ ਨੈਕਸਸ ਆ ਚਾਹੇ ਕਾਂਗਰਸ ਦੇ ਲੀਡਰ ਦੇ ਵਿੱਚ ਆ SHO ਦੇ ਵਿੱਚ ਆ ਬਿਊਰੋਕਰੇਸੀ ਦੇ ਨਾਲ ਉਹ ਸਾਰੀਆਂ ਆਦਤਾਂ ਜਿਹੜਾ ਪੰਜਾਬ ਦੇ ਵਿੱਚ ਪਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਪਾਈਆਂ ਚਹਿਲ ਸਾਹਿਬ ਸਰਕਾਰ ਤੁਹਾਡੀ ਪਾਰਟੀ ਚਲਾ ਰਹੀ ਹੈ ਜਾਂ ਅਕਾਲੀ ਦਲ ਚਲਾ ਰਿਹਾ ਅੱਜ ਮਗਰਮੱਛ ਦੇ ਹੰਝੂ ਵਹਾ ਕੇ ਇਸ ਗੱਲ ਤੋਂ ਇਹ ਆਪਣਾ ਪੱਲਾ ਨਹੀਂ ਛਡਾ ਸਕਦੇ ਚਲੋ ਆਮ ਆਦਮੀ ਨੇ ਚਲੋ ਅਕਾਲੀ ਦਲ ਵਾਸਤੇ ਤੁਹਾਡੇ ਕੋਲੇ ਕਾਊਂਟਰ ਸਵਾਲ ਹੈਗਾ ਆਮ ਆਦਮੀ ਪਾਰਟੀ ਮਗਰਮੱਛ ਦੇ ਹੰਝੂ ਵਹਾ ਰਹੀ ਹੈ ਮੈਂ ਬਿਲਕੁਲ ਸਮਝਦਾ ਕਿ ਵਿਰੋਧੀ ਧਿਰ ਨੇ ਜੋ ਗਲਤ ਹੋਇਆ ਉਹਦਾ ਵਿਰੋਧ ਕਰਨਾ ਤੇ ਆਵਾਜ਼ ਉਠਾਉਣੀ ਆ ਉਸ ਚੀਜ਼ ਨੂੰ ਮੈਂ ਮੁਨਕਰ ਨਹੀਂ ਹੁੰਦਾ ਵਿਰੋਧੀ ਧਿਰ ਨੇ ਆਪਦੀ ਭੂਮਿਕਾ ਨਿਭਾ ਰਹੀ ਆ ਪਰ ਮੈਂ ਜਿਸ ਤਰ੍ਹਾਂ ਇਸ ਦੇ ਉੱਪਰ ਸਿਆਸਤ ਹੋ ਰਹੀ ਆ ਬੜੀ ਮੰਦਭਾਗੀ ਗੱਲ ਆ ਸਰ ਕਿਉਂ ਨਾ ਹੋਵੇ ਸਿਆਸਤ ਦਿਨ ਤੇ ਕਿਉਂ ਨਾ ਹੋਵੇ ਸਿਆਸਤ ਦਿਨ ਤੇ ਚਹਿਲ ਸਾਹਿਬ ਕਿਉਂ ਨਾ ਹੋਵੇ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਮਿਲਣ ਨੂੰ ਤਿਆਰ ਨਹੀਂ ਹੈਗੇ ਮੁੱਖ ਵਿਰੋਧੀ ਧਿਰ ਆ ਪੰਜਾਬ ਦੀ ਮੁੱਖ ਵਿਰੋਧੀ ਧਿਰ ਅੱਜ ਬਿਲਕੁਲ ਕੈਪਟਨ ਸਾਹਿਬ ਨੂੰ ਇਹਨਾਂ ਨੂੰ ਮਿਲਣਾ ਚਾਹੀਦਾ ਸੀ ਜੋ ਇਹਨਾਂ ਦੀ ਗੱਲਬਾਤ ਹੈ ਉਹ ਸੁਣਨੀ ਚਾਹੀਦੀ ਸੀ ਹੁਣ ਇਹ ਨਿੱਜੀ ਕੈਪਟਨ ਸਾਹਿਬ ਕਿਉਂ ਨਹੀਂ ਮਿਲੇ ਕੀ ਕਾਰਨ ਰਹੇ ਇਹ ਕੈਪਟਨ ਸਾਹਿਬ ਬਿਹਤਰ ਦੱਸ ਸਕਦੇ ਆ ਪਰ ਪੰਜਾਬ ਦੇ ਭਲੇ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸਭ ਨੂੰ ਇੱਕ ਪਲੇਟਫਾਰਮ ਤੇ ਆਉਣਾ ਪੈਣਾ ਰਾਜਨੀਤੀ ਪਾਸੇ ਛੱਡ ਕੇ ਦਿਨੇਸ਼ ਚੱਡਾ ਤੁਹਾਡੇ ਕੋਲ ਸਰ ਕੋਈ ਪਲਾਨ ਹੈਗਾ ਜਿਹੜਾ ਸਰਕਾਰ ਨੂੰ ਤੁਸੀਂ ਦੇ ਸਕਦੇ ਹੋ ਜਾਂ ਸਿਰਫ ਤੁਸੀਂ ਵੀ ਇੱਕ ਵਿਖਾਵੇ ਵਾਲਾ ਮੁਜ਼ਾਹਰਾ ਕਰਦੇ ਪਏ ਹੋ ਕਿ ਪੰਜਾਬ ਵਿੱਚ ਲੋਕ ਇਹ ਨਾ ਕਹਿਣ ਮੁੱਖ ਵਿਰੋਧੀ ਧਿਰ ਚੁੱਪਚਾਪ ਬੈਠੀ ਰਹੀ ਹੈ ਚੱਡਾ ਸਾਹਿਬ ਸਾਡੇ ਕੋਲ ਬਿਲਕੁਲ ਪਲਾਨ ਹੈਗਾ ਸਭ ਤੋਂ ਪਹਿਲਾਂ ਤਾਂ ਕਾਂਗਰਸ ਦੇ ਸਾਡੇ ਜਿਹੜੇ ਸਾਥੀ ਬੁਲਾਰੇ ਨੇ ਚਾਹਲ ਸਾਹਿਬ ਉਹਨਾਂ ਨੇ ਇਹ ਗੱਲ ਚੰਗੀ ਤਰ੍ਹਾਂ ਮੰਨ ਲਈ ਹੈ ਕਿ ਕੈਪਟਨ ਸਾਹਿਬ ਨੂੰ ਵਿਰੋਧੀ ਧਿਰ ਦੇ ਜਿਹੜੇ ਚੋਣੇ ਵੀ ਨੁਮਾਇੰਦੇ ਆ ਉਹਨਾਂ ਨੂੰ ਮਿਲਣਾ ਚਾਹੀਦਾ ਸੀਗਾ ਕੈਪਟਨ ਸਾਹਿਬ ਨਹੀਂ ਮਿਲੇ ਇਹ ਕੈਪਟਨ ਸਾਹਿਬ ਦੀ ਗਲਤੀ ਹੈ ਤੇ ਇਹ ਜਿਹੜੀ ਗੱਲ ਜੱਗ ਜਹਾਰ ਇਹ ਇਕੱਲੇ ਚਾਹਲ ਸਾਹਿਬ ਨੇ ਨਹੀਂ ਮੰਨੀ ਇਹ ਜੇ ਸਰਕਾਰ ਦੀਆਂ ਜੋ ਨਾਕਾਮੀਆਂ ਨੇ ਉਹ ਅਸ਼ਮੀ ਸਿੱਖੜੀ ਸਾਹਿਬ ਵੀ ਮੰਨ ਚੁੱਕੇ ਆ ਬਾਜਵਾ 'ਚ ਵੀ ਮੰਨ ਚੁੱਕੇ ਆ ਦੂਲੂ ਸਾਹਿਬ ਵੀ ਮੰਨ ਚੁੱਕੇ ਰਹੀ ਗੱਲ ਪਲਾਨ ਦੀ ਜਿਹੜੇ ਇਹ ਮਾਫੀਆ ਨੂੰ ਨੱਥ ਪਾਣੀ ਇਹ ਮਾਫੀਆ ਨੂੰ ਰੋਕਣਾ ਇਹ ਜਿਹੜੀ ਸਭ ਤੋਂ ਵੱਡੀ ਏਜੰਸੀ ਜਿਹੜੀ ਏਜੰਸੀ ਨੂੰ ਸਰਕਾਰ ਅੱਜ ਵਿਰੋਧੀ ਧਿਰ ਨੂੰ ਦਬਾਉਣ ਦੇ ਲਈ ਯੂਜ਼ ਕਰ ਰਹੀ ਹੈ ਪੁਲਿਸ ਨੂੰ ਉਸ ਏਜੰਸੀ ਨੂੰ ਮਾਫੀਆ ਨੂੰ ਦਬਾਉਣ ਲਈ ਕਿਉਂ ਨਹੀਂ ਯੂਜ਼ ਕਰ ਰਹੀ ਹੈ ਇਹ ਸੇਖੜੀ ਸਾਹਿਬ ਨੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਪੁਲਿਸ ਇਸ ਕਰਕੇ ਨਹੀਂ ਕਰ ਰਹੀ ਕਿਉਂਕਿ ਜਿਹੜੇ ਪੁਲਿਸ ਦੇ ਅਫਸਰ ਮਾਫੀਏ ਨੂੰ ਚਲਵਾ ਰਹੇ ਹੈ ਉਹਨਾਂ ਦੀ ਪੋਸਟਿੰਗ ਜਿਹੜੀ ਹੈ ਪੰਜ ਉੱਤੇ ਮੰਨ ਗਿਆ ਚੜਾ ਸਾਹਿਬ ਵੈਸੇ ਤੁਸੀਂ ਬੜੇ ਸੁਲਝੇ ਹੋਏ ਹੋ ਮੇਰਾ ਇੱਕ ਸਵਾਲ ਲੈ ਲਓ ਸਰ ਜਿਹੜਾ ਅਸ਼ਮੀ ਸੇਖੜੀਆ ਤੁਸੀਂ ਜ਼ਿਕਰ ਕਰ ਰਹੇ ਹੋ ਇਸ ਤੋਂ ਬਾਅਦ ਤ੍ਰਿਪਤ ਰਜਿੰਦਰ ਬਾਜਵਾ ਦਾ ਵਿਰੋਧੀ ਜ਼ਿਕਰ ਕਰਦੇ ਪਏ ਆ ਇੱਕ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਆ ਰਿਹਾ ਸਰ ਉੱਥੇ ਲੋਕਲ ਇੱਕ ਪੋਲਿਟਿਕਸ ਵੀ ਹੈਗੀ ਆ ਚੱਡਾ ਸਾਹਿਬ ਉਸ ਪੋਲਿਟਿਕਸ ਦੇ ਵਿਚਾਲੇ ਅਸੀਂ ਮੁੱਦਿਆਂ ਨੂੰ ਡੀਰੇਲ ਤਾਂ ਨਹੀਂ ਕਰ ਰਹੇ ਚੱਡਾ ਸਾਹਿਬ ਉਹਨਾਂ ਦੀ ਲੋਕਲ ਪੋਲਿਟਿਕਸ ਹੋ ਸਕਦੀ ਹੈ ਪਰ ਜਿਹੜੇ ਉਹਨਾਂ ਨੇ ਕੇਪੀ ਦੀ ਫੈਕਟ ਦੱਸੇ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ ਕੀ ਤੁਸੀਂ ਇਸ ਗੱਲ ਤੋਂ ਮੁਨਕਰ ਹੋ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿੰਨੀਆਂ ਪੁਲਿਸ ਅਫਸਰ ਦੀਆਂ ਪੋਸਟਿੰਗ ਹੁੰਦੀਆਂ ਉਹ ਪੋਲੀਟੀਕਲੀ ਨਹੀਂ ਹੁੰਦੀਆਂ ਉਹ MLAs ਦੇ ਕਹਿਣ ਤੋਂ ਨਹੀਂ ਹੁੰਦੀਆਂ ਉਹ ਮੰਤਰੀਆਂ ਦੇ ਕਹਿਣ ਤੋਂ ਨਹੀਂ ਹੁੰਦੀਆਂ ਇਹੀ ਗੱਲ ਸੇਖੜੀ ਸਾਹਿਬ ਨੇ ਕਹੀ ਹੈ ਕਿ ਜਿਹੜੇ ਗਲਤ ਅਫਸਰ ਉੱਥੇ ਲਾਏ ਨੇ ਜਿਹੜੇ ਮਾਫੀਆ ਚਲਵਾ ਰਹੇ ਸੀਗੇ ਉਹ ਉੱਥੋਂ ਦੇ ਮੰਤਰੀ ਸਾਹਿਬ ਨੇ ਜਿਹੜੇ ਉਹ ਗਲਤ ਅਫਸਰ ਜਿਹੜੇ ਆ ਉਹ ਆਪ ਲਗਵਾਏ ਸੀਗੇ ਇਹ ਪੰਜਾਬ ਦਾ ਕੌੜਾ ਸੱਚ ਹੈ ਕਿ ਇਹ ਪੋਸਟਿੰਗ ਜਿਹੜੀਆਂ ਇਹਨਾਂ ਸਿਆਸੀ ਰੂਲਿੰਗ ਪਾਰਟੀ ਦੇ ਲੀਡਰਾਂ ਦੇ ਕਹਿਣ ਤੋਂ ਹੁੰਦੀਆਂ ਨੇ ਸੋ ਤੁਸੀਂ ਗੱਲ ਕੀਤੀ ਸੀ ਪਲਾਨ ਦੀ ਕਿ ਪਲਾਨ ਕੀ ਹੈ ਇਹ ਜਿਹੜੀ ਏਜੰਸੀ ਨੂੰ
ਵਿਰੋਧੀ ਧਿਰ ਦੇ ਵਿਧਾਇਕਾਂ ਨੂੰ ਥਾਣੇ 'ਚ ਡੱਕਣ ਲਈ, ਜਿਹੜੀ ਏਜੰਸੀ ਨੂੰ ਪੰਜਾਬ ਦੇ ਲੋਕਾਂ ਦਾ ਗਲਾ ਘੁੱਟਣ ਲਈ, ਡੰਡੇ ਨਾਲ ਉਹਦੀ ਆਵਾਜ਼ ਬੁਲੰਦ ਕਰਾਉਣ ਲਈ ਕਾਂਗਰਸ ਪਾਰਟੀ ਯੂਜ਼ ਕਰ ਰਹੀ ਹੈ, ਉਸੇ ਪੁਲਿਸ ਨੂੰ ਜੇਕਰ ਇਸ ਮਾਫੀਏ ਦੇ ਉੱਪਰ ਨੱਥ ਪਾਉਣ ਲਈ ਯੂਜ਼ ਕਰੇ ਤਾਂ ਇਹ ਸ਼ਰਾਬ ਦਾ ਮਾਫੀਆ ਜਿਹੜਾ ਉਹਦਾ ਲੱਕ ਤੋੜਿਆ ਜਾ ਸਕਦਾ। ਜਿਵੇਂ ਕਿ ਹੁਣ ਜਦੋਂ ਸੈਂਕੜੇ ਬੰਦਿਆਂ ਦੀਆਂ ਜਾਨਾਂ ਚਲੀ ਗਈਆਂ ਪੰਜਾਬ ਦੇ ਵਿੱਚ, ਹੁਣ ਉਹੀ ਪੁਲਿਸ ਹੈ ਪੰਜਾਬ ਦੀ, ਇੱਕ ਦਿਨ ਦੇ ਵਿੱਚ ਰਾਤੋਂ ਰਾਤ ਪੂਰੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਪਰਚੇ ਦਰਜ ਹੋ ਗਏ, ਕਿੰਨੀ ਲਾਹਣ ਉਹਨਾਂ ਨੇ ਪੜ ਲਈ, ਇਹਦਾ ਮਤਲਬ ਉਹਨੂੰ ਸਾਰਾ ਪਤਾ ਸੀਗਾ ਕਿ ਕਿੱਥੇ ਕਿੱਥੇ ਹੈ। ਅਦਰਵਾਈਜ਼ ਜਿੰਨੀ ਵੱਡੀ ਗਿਣਤੀ ਇਹਨੇ ਹੁਣ ਵੱਡੀ ਕੁਆਂਟਿਟੀ ਲਾਹਣ ਫੜੀ ਹੈ, ਇੰਨੀ ਵੱਡੀ ਕੁਆਂਟਿਟੀ ਜਿੰਨੀ ਪੁਲਿਸ ਦੀ ਫੋਰਸ ਹੈਗੀ ਉਹ ਸੰਭਵ ਨਹੀਂ ਹੈ। ਉਹਨਾਂ ਨੂੰ ਸਾਰਾ ਪਤਾ ਸੀ ਕਿੱਥੇ ਕਿੱਥੇ ਹੈ, ਸਿਰਫ ਸਿਆਸੀ ਇਸ਼ਾਰੇ ਸੀਗੇ ਕਿ ਚੱਲਣ ਦਿਓ, ਰੂਲਿੰਗ ਪਾਰਟੀ ਦੇ ਲੋਕਾਂ ਦੇ ਇਸ਼ਾਰੇ ਸੀ ਤਾਂ ਸਾਰਾ ਮਾਮਲਾ ਚੱਲ ਰਿਹਾ ਸੀਗਾ, ਇਸ ਗੱਲ ਦਾ ਸਿੱਧਾ ਸਬੂਤ ਹੈ। ਠੀਕ ਹੈ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ਼ੂ ਨੂੰ ਚੰਗੀ ਤਰ੍ਹਾਂ ਸਮਝਿਆ ਜਾਵੇ। ਇਸੇ ਹੀ ਪੈਨਲ ਵਿੱਚ ਬੈਠ ਕੇ ਕੋਈ ਸਿਆਸਤਦਾਨ ਕਹਿੰਦੇ ਆ ਕਿ ਨੈਕਸਸ ਵਰਿਆਂ ਦੇ ਚੱਲਦੇ ਪਏ ਆ, ਇਹਨਾਂ ਨੂੰ ਤੋੜਨਾ ਬਹੁਤ ਔਖਾ, ਜਿਹੜੀ ਲਾਹਨ ਹੈ ਉਹਦੇ ਲਾਹਨ ਦੇ ਵਿੱਚ ਕੀ ਮਿਲਾਇਆ ਜਾਂਦਾ, ਕਿਸ ਤਰੀਕੇ ਨਾਲ ਮਿਲਾਇਆ ਜਾਂਦਾ, ਉਹਦੇ ਵਿੱਚ ਕਿਹੜੇ ਕਿਹੜੇ ਮੁਲਜ਼ਮ ਆ ਜਿਹੜੇ ਉਹ ਟਾਰਗੇਟ 'ਤੇ ਆ ਚੁੱਕੇ ਆ, ਸਵਾਲ ਇਹ ਹੈਗਾ ਇਹਨਾਂ ਦਾ ਖਾਤਮਾ ਕੀਤਾ ਜਾ ਸਕਦਾ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸ਼ਰਾਬ ਮਾਫੀਆ ਖਤਮ ਕਰਕੇ ਛੱਡਾਂਗਾ, ਕਦੋਂ ਛੱਡਾਂਗੇ, ਸਵਾਲ ਇਹ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਵੱਡਾ ਸਵਾਲ ਇਹੀ ਹੈ, ਪੰਜਾਬ ਵਿੱਚ ਸ਼ਰਾਬ ਕਾਂਡ 'ਤੇ ਤਾਂ ਅਸਲ ਮੁੱਦੇ ਨੂੰ ਵਿਸਾਰ ਤਾਂ ਨਹੀਂ ਜਾਵੇਗੀ। ਇਹ ਸਵਾਲ ਇਸ ਕਰਕੇ ਅਸੀਂ ਖੜਾ ਕੀਤਾ ਕਿਉਂਕਿ ਇਹ ਸਿਆਸਤ ਕੋਸ਼ਿਸ਼ ਕਰ ਰਹੀ ਹੈ ਕਿ ਇਸ ਸਿਆਸਤ ਦਾ ਟਰੈਕ ਜਿਹੜਾ ਬਦਲ ਦਿੱਤਾ ਜਾਵੇ, ਸ਼ਰਾਬ ਮਾਫੀਆ 'ਤੇ ਨਾ ਕੇਂਦਰਿਤ ਹੋਵੇ। ਅਰਸ਼ਦੀਪ ਸਿੰਘ ਕਲੇਰ, ਪੰਜਾਬ ਦੇ ਵਿੱਚ ਸ਼ਰਾਬ ਮਾਫੀਆ ਹੈ, ਕਿੰਨੇ ਸਾਲਾਂ ਤੋਂ ਸ਼ਰਾਬ ਮਾਫੀਆ ਹੈ? ਕੇਪੀ ਜੀ, ਗੱਲ ਇਹ ਹੈਗੀ ਹੈ ਕਿ ਜੋ ਅੱਜ ਸਥਿਤੀ ਸਾਹਮਣੇ ਆਈ ਹੈ, ਮੈਂ ਫਿਰ ਦੁਬਾਰਾ ਗੱਲ ਕਹਿ ਦਿਆਂ ਕਿ ਮਾਫੀਆ ਦਾ ਰਾਜ ਬਿਲਕੁਲ ਸਾਹਮਣੇ ਹੈ। ਕਲੇਰ ਸਾਹਿਬ, ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੰਦੇ, ਪਤਾ ਨਹੀਂ ਮੈਨੂੰ ਸਵਾਲ ਨਹੀਂ ਕਰਨਾ ਆਉਂਦਾ ਲੱਗਦਾ। ਮੈਂ ਤਾਂ ਸਿੰਪਲ ਸਵਾਲ ਕੀਤਾ ਸਰ, ਮੈਂ ਆਮ ਲੋਕਾਂ ਦੇ ਸਵਾਲ ਕਰਦਾ ਸਰ, ਬੜੇ ਸਧਾਰਨ ਸਵਾਲ ਹੁੰਦੇ ਮੇਰੇ, ਮੈਨੂੰ ਤਾਂ ਔਖਾ ਸਵਾਲ ਨਹੀਂ ਆਉਂਦਾ ਕਰਨਾ। ਮੈਂ ਤਾਂ ਸਿੰਪਲ ਸਵਾਲ ਕੀਤਾ, ਸ਼ਰਾਬ ਮਾਫੀਆ ਪੰਜਾਬ 'ਚ ਹੈ, ਕਿੰਨੇ ਸਾਲਾਂ ਤੋਂ ਹੈ? ਬਸ ਇਹ ਤਾਂ ਦੂਜੀ ਦੇ ਬੱਚੇ ਨੂੰ ਸਵਾਲ ਕਰਦਾ ਜੀ ਮੈਂ ਇਹੋ ਜਿਹੇ। 3.5 ਸਾਲ ਤੋਂ ਪੰਜਾਬ ਸਰਕਾਰ ਨੂੰ ਮਾਫੀਆ ਹੀ ਚਲਾ ਰਿਹਾ, ਫਿਰ ਚਾਹੇ ਉਹ ਸੈਂਡ ਮਾਫੀਆ ਹੋਵੇ, ਚਾਹੇ ਸ਼ਰਾਬ ਮਾਫੀਆ ਹੋਵੇ। ਔਰ ਕਮਾਲ ਦੀ ਗੱਲ, ਤੁਸੀਂ ਇਹ ਦੇਖੋ ਕਿ ਜਿੱਥੇ ਡਿਸਟਿਲਰੀਆਂ ਫੜ ਰਹੇ ਸਰ, ਕਲੇਰ ਸਾਹਿਬ ਸਵਾਲ ਲੈ ਕਰੋ, ਛੋਟਾ ਜਵਾਬ ਦਊਂਗੇ ਤਾਂ ਜ਼ਿਆਦਾ ਬਿਹਤਰ ਹੋਊਗਾ, ਸਾਡੇ ਦਰਸ਼ਕਾਂ ਨੂੰ ਵੀ ਸਮਝ ਆ ਜੂਗਾ। ਸਰ, ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਦੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ, ਉਹਨਾਂ ਨੂੰ ਮਿਲੋ ਜਾ ਕੇ। ਉਹ ਇਹ ਕਹਿ ਰਹੇ 15-15-20 ਸਾਲਾਂ ਤੋਂ ਇਹ ਨੈਕਸਸ ਚੱਲਦੇ ਪਏ ਆ, ਉਹਨਾਂ ਪੀੜਿਤ ਪਰਿਵਾਰਾਂ ਦੀ ਜਾ ਕੇ ਬਾਂਹ ਫੜੋ ਸਰ, ਜਿਹੜੇ ਇਹ ਗੱਲ ਕਹਿੰਦੇ ਪਏ। ਨਾਲ ਉਹ ਦੱਸਦੇ ਪਏ ਆ ਕਹਿੰਦੀ ਸ਼ਹਿਰ 'ਤੇ ਇੱਥੇ ਸਮਾਨ ਵੇਚਿਆ ਜਾ ਰਿਹਾ, ਕਹਿੰਦੀ ਸ਼ਹਿਰ 'ਤੇ ਇੱਥੇ ਬੋਤਲਾਂ ਭਰੀਆਂ ਜਾ ਰਹੀਆਂ, ਕਹਿੰਦੀ ਸ਼ਹਿਰ 'ਤੇ ਇੱਥੇ ਲੀਟਰਾਂ ਦੇ ਹਿਸਾਬ ਨਾਲ ਡਰੰਮ ਆਉਂਦੇ ਆ, ਉਹਨਾਂ ਨੂੰ ਮਿਲੋ ਜਾ ਕੇ। ਕਲੇਰ ਸਾਹਿਬ, ਤੁਹਾਨੂੰ ਸ਼ੀਸ਼ਾ ਦੱਸ ਦੇਣਗੇ ਉਹ। ਕੇਪੀ ਜੀ, ਮੈਂ ਤੁਹਾਡੇ ਚੈਨਲ ਦੇ ਉੱਤੇ ਇਹ ਗੱਲ ਕਹਿਣਾ ਕਿ ਉਹ ਨਾਮ ਜਿਹੜੇ ਆ ਰਹੇ ਨੇ, ਜਿਹੜੇ ਲੋਕ ਨਾਮ ਲੈ ਰਹੇ ਨੇ, ਉਹ ਜਗ ਜ਼ਾਹਿਰ ਹੋਣੇ ਚਾਹੀਦੇ, ਉਹ ਕਿਸੇ ਵੀ ਪਾਰਟੀ ਦੇ ਹੋਣ। ਮੈਂ ਕੋਈ ਉਰੇ ਕਿਸੇ ਨੂੰ ਡਿਫੈਂਡ ਕਰਨ ਲਈ ਨਹੀਂ ਬੈਠਾ, ਉਹ ਕਿਸੇ ਵੀ ਪਾਰਟੀ ਦੇ ਬੰਦੇ ਹੋਣ, ਉਹਨਾਂ ਨੂੰ ਫੜ ਕੇ ਅੰਦਰ ਦਿਓ, ਸਜ਼ਾ ਦਿਓ। ਇਹ ਚੰਗਾ ਲੱਗਿਆ ਮੈਨੂੰ, ਤੁਸੀਂ ਕਿਹਾ ਮੈਂ ਕਿਸੇ ਨੂੰ ਡਿਫੈਂਡ ਕਰਨ ਵਾਸਤੇ ਨਹੀਂ ਬੈਠਾ। ਸ਼ਰਾਬ ਮਾਫੀਆ ਪਿਛਲੇ 15-20 ਸਾਲ ਤੋਂ ਸਰਗਰਮ ਹੈ, ਕਲੇਰ ਸਾਹਿਬ ਇਹ ਮੰਨਦੇ ਪਏ ਆ? ਕੇਪੀ ਜੀ, ਮੈਂ ਇਹ ਗੱਲ ਤੁਹਾਡੇ ਚੈਨਲ ਦੇ ਉੱਤੇ ਗੱਲ ਕਹਿਣਾ ਕਿ ਅਗਰ ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਬੰਦੇ ਦਾ ਇਸ ਗਲਤ ਕੰਮ ਦੇ ਵਿੱਚ ਨਾਮ ਆਉਂਦਾ, ਫਿਰ ਚਾਹੇ ਉਹ ਕਿਸੇ ਵੀ ਪਾਰਟੀ ਦਾ, ਉਹਨੂੰ ਫੜ ਕੇ ਅੰਦਰ ਦਿਓ। ਗੱਲ ਆ ਜੋ ਨਹੀਂ, ਗੱਲ ਇਹ ਹੈਗੀ ਹੈ ਕਿ ਜਿਹੜੀਆਂ 117 ਮੌਤਾਂ ਸਰਕਾਰੀ ਅੰਕੜੇ ਦੇ ਹਿਸਾਬ ਨਾਲ ਹੋ ਗਈਆਂ, ਮੇਰੇ ਅੰਕੜੇ ਦੇ ਹਿਸਾਬ ਨਾਲ ਇਹ ਤੋਂ ਕਿਤੇ ਵੱਧ ਨੇ। ਇਹਨਾਂ ਦਾ ਜਵਾਬ ਕੌਣ ਦਊ, ਇਹਨਾਂ ਦਾ ਹਿਸਾਬ ਕੌਣ ਦਊਗਾ? ਔਰ ਜੋ ਲੋਕ ਇਹਨਾਂ ਦੇ ਪਿੱਛੇ ਨੇ, ਔਰ ਜੋ 80 ਸਰਪ੍ਰਸਤੀ ਨਾਲ ਇਹ ਕੰਮ ਹੋ ਰਿਹਾ, ਜੋ ਲੀਡਰਾਂ ਦੀ ਸ਼ਹਿ ਤੇ ਕੰਮ ਹੋ ਰਿਹਾ, ਜੋ ਅਫਸਰਾਂ ਦੀ ਸ਼ਹਿ ਤੇ ਕੰਮ ਹੋ ਰਿਹਾ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲਊਗੀ ਸਰਕਾਰ ਔਰ ਕੀ ਲੈ ਰਹੀ ਹੈ, ਇਹ ਚਹਿਲ ਸਾਹਿਬ ਉਰੇ ਦੱਸਣ। ਚਹਿਲ ਸਾਹਿਬ, ਸਰ ਸਵਾਲ ਹੈਗਾ, CM ਸਾਹਿਬ ਦੀ ਪ੍ਰੈਸ ਰਿਲੀਜ਼ ਆ ਸਾਡੇ ਕੋਲ, ਉਹ ਕਹਿੰਦੇ ਆ ਵੀ ਕਰੋਨਾ 'ਚ ਲੱਗੀ ਹੋਈ ਸੀ ਸਾਰੀ ਪੁਲਿਸ ਅਤੇ ਇਸ ਕਰਕੇ ਇਹ ਸਭ ਕੁਛ ਹੋ ਗਿਆ। ਸਰ, ਕਰੋਨਾ ਕਾਂਡ ਦੇ ਵਿੱਚ ਉਹ ਸਾਰੀਆਂ ਪੁੱਠੀਆਂ ਚੱਕ ਲਏ, ਉੱਥੇ ਡਰੰਮ ਚੱਕ ਲਏ, ਇੱਧਰੋਂ ਉੱਧਰੋਂ ਕੋਈ ਲੁਧਿਆਣੇ ਚਲਾ ਗਿਆ, ਪੇਂਟ ਵਾਲੇ ਨੂੰ ਮਿਲਿਆ, ਇੱਥੋਂ ਸਾਰਾ ਕੁਛ ਸਮਾਨ ਇਕੱਠਾ ਕਰ ਲਿਆ ਸਰ ਕਰੋਨਾ ਕਾਲ ਦੇ ਵਿੱਚ ਹੀ, 3-4 ਮਹੀਨੇ 'ਚ ਸਭ ਕੁਛ ਹੋ ਗਿਆ, ਉਸ ਤੋਂ ਪਹਿਲਾਂ ਕੁਛ ਨਹੀਂ ਚੱਲਦਾ ਪਿਆ ਸੀ। ਚਹਿਲ ਸਾਹਿਬ, ਤੁਸੀਂ ਕਹਿ ਰਹੇ ਹੋ ਸਰਕਾਰ ਦੀ ਨਲਾਇਕੀ ਆ, ਮੈਨੂੰ ਐਂ ਲੱਗਦਾ ਪਿਆ ਸਰ ਤੁਸੀਂ ਬਾਜਵਾ ਸਾਹਿਬ ਨੂੰ ਡਿਫੈਂਡ ਕਰਨ ਵਾਸਤੇ ਬੈਠੇ। ਇਹਦਾ ਮਤਲਬ ਜੇ ਤੁਸੀਂ ਇਸ ਚੀਜ਼ ਨੂੰ ਇਹ ਨਾ ਗੱਲ ਕਰਿਆ ਕਰੋ, ਜੇ ਕੋਈ ਸੱਚੀ ਗੱਲ ਕਰਦਾ ਉਹ ਕਿਸੇ ਨੂੰ ਡਿਫੈਂਡ ਨਹੀਂ ਕਰਦਾ, ਵੀ ਜੇ ਸੱਚੀ ਗੱਲ ਕਰਨੀ ਹੈ ਫਿਰ ਗਲਤ ਆ। ਫਿਰ ਸੱਚੀ ਗੱਲ ਦੱਸੋ ਨਾ ਚਹਿਲ ਸਾਹਿਬ, ਮੈਂ ਤਾਂ ਸੱਚੀ ਗੱਲ ਪੁੱਛਦਾ ਪਿਆ, ਮੈਂ ਤਾਂ ਚੰਗਾ ਲੱਗਦਾ ਤੁਸੀਂ ਸੱਚੀ ਗੱਲ ਦੱਸੋ ਤਾਂ। ਚਹਿਲ ਸਾਹਿਬ, ਸੱਚੀ ਗੱਲ ਦੱਸ ਦਿਓ, ਤੁਸੀਂ ਇੱਥੇ ਆ ਕੇ ਕਹਿੰਦੇ ਸੀ ਸਾਰੇ ਲੋਕ ਪੰਜਾਬ ਵਿੱਚ ਕੋਈ ਮਾਫੀਆ ਨਹੀਂ, ਹੁਣ ਕੈਪਟਨ ਸਾਹਿਬ ਕਹਿ ਰਹੇ ਆ ਸ਼ਰਾਬ ਮਾਫੀਆ ਮੈਂ ਖਤਮ ਕਰਕੇ ਛੱਡੂੰਗਾ, ਇਹਦਾ ਮਤਲਬ ਕੀ ਹੈ ਸਰ? ਉਦੋਂ ਪਹਿਲਾਂ ਝੂਠ ਬੋਲਦੇ ਜਾਂ ਹੁਣ ਬੋਲਦੇ ਪਿਓ? ਗੱਲ ਤਾਂ ਇਹ
ਕਿਹੜੇ-ਕਿਹੜੇ ਮਾਫੀਆ ਪੰਜਾਬ 'ਚ ਕੰਮ ਕਰਦੇ ਪਏ ਆ? ਮੈਂ ਕਹਿਣਾ ਮਾਫੀਆ ਪੰਜਾਬ ਦੇ ਵਿੱਚ ਰੇਤ ਮਾਫੀਆ ਵੀ ਕੰਮ ਕਰ ਰਿਹਾ, ਲਿਕੁਅਰ ਮਾਫੀਆ ਵੀ ਕੰਮ ਕਰ ਰਿਹਾ, ਪਰ ਉਹਦਾ ਪੈਮਾਨਾ ਘਟ ਗਿਆ। ਅੱਗੇ ਜਿਹੜੇ ਜਦੇ 10 ਸਾਲ ਬਾਦਲ ਵਾਲਿਆਂ ਨੇ ਜੋ ਚਲਾਇਆ, ਜੋ ਪਿੱਤ ਇਹਨਾਂ ਨੇ ਲੀਡਰਾਂ ਨੂੰ ਪਾਈ ਆ, ਉਹ ਇਹਨਾਂ ਦੀ ਦੇਣ ਆ ਪੰਜਾਬ ਦੇ ਵਿੱਚ। ਅੱਜ ਇਹ ਕਹਿ ਕੇ ਮਗਰਮੱਛ ਦੇ ਹੰਝੂ ਵਗਾ ਕੇ ਇਸ ਕੰਮ ਤੋਂ ਨੀ ਮੁਮਕਿਨ ਹੋ ਸਕਦੇ ਕਿ ਪੰਜਾਬ ਦੇ ਵਿੱਚ ਜੀ ਮਾਫੀਆ ਨੀ। ਕਲੇਰ ਸਾਹਿਬ ਇਸ ਗੱਲ ਨੂੰ ਨੀ ਮੰਨ ਰਹੇ, ਤੁਸੀਂ ਕਿੰਨੇ ਵਾਰੀ ਇਹ ਗੱਲ ਆਖੀ ਵੀ ਮਾਫੀਆ ਸ਼ਬਦ ਕਦੋਂ ਤੋਂ ਚੱਲ ਰਿਹਾ? ਇਹ ਆਏ ਇੱਕ ਵਾਰੀ ਇਸ ਗੱਲ ਤੇ ਮੰਦਭਾਗੀ ਸਾਡੇ ਪੰਜਾਬ ਦੇ ਤੇ ਲੀਡਰਾਂ ਦੀ ਇਹੀ ਆ ਕਿ ਅਸੀਂ ਮੰਨਣਾ ਨੀ ਜਾਣਦੇ, ਥੋਪਣਾ ਜਾਣਦੇ ਆ। ਚਲੋ ਮੈਂ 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 ਧੰਨਵਾਦ ਕਰਦਾ ਚਹਿਲ ਸਾਹਿਬ, ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਪੰਜਾਬ ਵਿੱਚ ਮਾਫੀਆ ਚੱਲਦਾ ਪਿਆ ਬਤੌਰ ਕਾਂਗਰਸ ਦੇ ਬੁਲਾਰੇ। ਚੱਡਾ ਸਾਹਿਬ, ਸਰ ਮਿਸਟਰ ਚਹਿਲ ਵਰਗੇ, ਮਿਸਟਰ ਚਹਿਲ ਵਰਗੇ ਜੇ ਕੋਈ ਬੁਲਾਰੇ ਇਹ ਗੱਲ ਕਹਿ ਰਹੇ ਆ, ਸਰ ਸਾਨੂੰ ਇਸਦਾ ਵੈਲਕਮ ਕਰਨਾ ਚਾਹੀਦਾ ਹੈ ਅਤੇ ਸਾਨੂੰ ਇਹ ਸੋਚਣਾ ਚਾਹੀਦਾ ਕਿ ਸਰਕਾਰ ਹੁਣ ਇਸ ਮਾਮਲੇ 'ਤੇ ਸੰਜੀਦਗੀ ਨਾਲ ਕੰਮ ਕਰੇਗੀ ਕਿ ਹਜੇ ਵੀ ਸ਼ੱਕ ਹੈ ਸਰ ਸਰਕਾਰ ਦੀ ਕਾਰਵਾਈ 'ਤੇ? ਚੱਡਾ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੀ ਚਹਿਲ ਸਾਹਿਬ ਦੀ ਗੱਲ ਹੈ, ਮੈਂ ਇਹਨਾਂ ਦੀ ਗੱਲ ਨੂੰ ਐਪਰੀਸ਼ੀਏਟ ਕਰਦਾ। ਇਹਨਾਂ ਦੀ ਚੰਗੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਜਿਹੜੇ ਆਪੋਜੀਸ਼ਨ ਜਦੋਂ ਬੋਲਦੀ ਹੈ ਉਹਨੂੰ ਵੀ ਪੁਲਿਸ 'ਤੇ ਜ਼ੋਰ ਨਾਲ ਦਬਾਇਆ ਜਾ ਰਿਹਾ। ਤੁਹਾਡੀ ਤੁਹਾਡੀ ਆਵਾਜ਼ ਮੇਰੇ ਕੋਲ ਨਹੀਂ ਪਹੁੰਚ ਪਾ ਰਹੀ ਚੱਡਾ ਸਾਹਿਬ। ਜਿਹੜੇ ਸਾਡੇ ਅਕਾਲੀ ਦਲ ਦੇ ਬੁਲਾਰੇ ਬੈਠੇ ਨੇ ਕਲੇਰ ਸਾਹਿਬ, ਉਹਨਾਂ ਨੇ ਥੋੜੇ ਇਸ ਗੱਲ ਦੇ ਵਿੱਚ ਇਸ ਗੱਲ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਕੀਤੀ ਕਿ ਇਹ ਮਾਫੀਆ ਪਿਛਲੇ ਕਿੰਨੇ ਸਾਲਾਂ ਤੋਂ ਚੱਲ ਰਿਹਾ, ਪਰ ਇਹ ਗੱਲ ਜੱਗ ਜਹਰ ਹੈ ਕਿ ਇੱਕ ਮਾਫੀਆ ਰਾਤੋਂ ਰਾਤ ਜਿਹੜਾ ਨਹੀਂ ਬਣ ਗਿਆ। ਪਹਿਲਾਂ ਇਸੇ ਮਾਫੀਆ ਨੂੰ ਜਿਹੜੀ ਸ਼ੈਲਟਰ ਹੈ ਉਹ ਪਿਛਲੀ ਗੌਰਮੈਂਟ ਦੀ ਵੀ ਰਹੀ ਹੈ। ਈਵਨ ਕਿ ਜਿਹੜੇ ਹੁਣ ਮੁੱਖ ਦੋਸ਼ੀ ਹੁਣ ਜਿਹੜੀ ਜਿਹਦਾ ਮੁੱਖ ਦੋਸ਼ੀ ਦਾ ਨਾਮ ਉੱਥੇ ਆ ਰਿਹਾ, ਉਹਨੂੰ ਜਿਹੜੇ ਬੀਬੀ ਜਗੀਰ ਕੌਰ ਜੀ ਦੇ ਨਾਲ ਉਹਨੂੰ ਅਹੁਦੇ ਉਹਦੇ ਵੰਡੇ ਗਏ ਉਸ ਵੇਲੇ ਉਸ ਪਾਰਟੀ ਨੇ ਉਹਨੂੰ ਸ਼ੈਲਟਰ ਕੀਤਾ। ਜਿੰਨੇ ਵੀ ਮਾਫੀਆ ਪੰਜਾਬ ਚੱਲ ਰਹੇ ਆ ਉਹਨਾਂ ਦਾ ਮਾਡਲ ਸਪਰੈਂਡੀ ਹੈ ਹੀ ਹੈ ਕਿ ਜਿਹੜੀ ਵੀ ਗੌਰਮੈਂਟ ਹੁੰਦੀ ਹੈ ਉਸ ਗੌਰਮੈਂਟ ਦੀ ਸ਼ੈਲਟਰ ਉਹਨਾਂ ਨੂੰ ਜਿਹੜੀ ਹੈ ਉਹ ਮਿਲਦੀ ਹੈ, ਉਸ ਗੌਰਮੈਂਟ ਦੀ ਸ਼ੈਲਟਰ ਲੈ ਕੇ ਉਹ ਚੱਲਦੇ ਆ। ਜਦੋਂ ਹੁਣ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਆਈ ਹੈ, ਈਵਨ ਕਿ ਕਾਂਗਰਸ ਦੇ ਵੱਡੀ ਗਿਣਤੀ ਦੇ ਵਿਧਾਇਕਾਂ ਨੇ ਇਸ ਚੀਜ਼ ਦਾ ਰੌਲਾ ਪਾਇਆ ਕਿ ਕਿਉਂ ਨੀ ਕੈਪਟਨ ਸਾਹਿਬ ਉਹ ਅਕਾਲੀਆਂ ਤੇ ਕਾਰਵਾਈ ਕਰ ਰਹੇ। ਗੁਟਕਾ ਸਾਹਿਬ ਦੀ ਕਸਮ ਖਾਧੀ ਸੀਗੀ, ਚਿੱਟੇ ਦੇ ਨਾਲ ਜੋ ਦੁਰਦਸ਼ਾ ਪੰਜਾਬ ਦੇ ਵਿੱਚ ਹੋਈ ਸੀਗੀ, ਚਾਹੇ ਚਿੱਟੇ ਦੀ ਗੱਲ ਕਰ ਲਈਏ, ਚਾਹੇ ਸ਼ਰਾਬ ਮਾਫੀਆ ਦੀ ਗੱਲ ਕਰ ਲਈਏ, ਚਾਹੇ ਮਾਈਨਿੰਗ ਮਾਫੀਆ ਦੀ ਗੱਲ ਕਰ ਲਈਏ, ਚਾਹੇ ਹੋਰ ਮਾਫੀਆ ਦੀ ਗੱਲ ਕਰ ਲਈਏ, ਕਿਸੇ ਤੇ ਕਾਰਵਾਈ ਨਹੀਂ ਹੋਈ ਹੈਗੀ। ਉਲਟਾ ਉਹਨਾਂ ਨੂੰ ਜਿਹੜੀ ਹੈ ਮੌਜੂਦਾ ਸਰਕਾਰ ਨੇ ਵੀ ਜਿਹੜੀ ਸ਼ੈਲਟਰ ਹੈ ਜਾਰੀ ਰੱਖੀ ਹੈ, ਤਾਂ ਅੱਜ ਨੌਬਤ ਇਸ ਹੱਦ ਤੱਕ ਆਈ ਹੈ ਕਿ ਸ਼ਰਾਬ ਦੇ ਨਾਲ ਜਿਹੜੇ ਬੰਦੇ ਵੱਡੀ ਗਿਣਤੀ 'ਚ ਮਰੇ ਨੇ, ਜਿਹੜੇ ਜਿਹਨਾਂ ਦੀ ਜਿਹੜੀ ਸੈਂਕੜੇ ਮੌਤਾਂ ਹੋ ਗਈਆਂ, ਉਹ ਤਾਂ ਇੱਕ ਪਾਸੇ ਛੱਡ ਦਈਏ। ਜਦੋਂ ਜ਼ਹਿਰ ਜਾ ਰਹੀ ਹੈ ਸ਼ਰਾਬ ਦੇ ਰੂਪ 'ਚ ਵਿਕ ਰਹੀ ਹੈ, ਤਾਂ ਹੋਰ ਪਤਾ ਨਹੀਂ ਕਿੰਨੇ ਲੋਕਾਂ ਦੇ ਅੰਦਰ ਸ਼ਰਾਬ ਦੇ ਰੂਪ ਦੇ ਵਿੱਚ ਜ਼ਹਿਰ ਜਿਹੜੀ ਹੈ ਉਹ ਜਾਰੀ ਹੋਣੀ ਹੈ, ਸਲੋ ਪੋਇਜ਼ਨ ਜਾਰੀ ਹੋਣੀ ਹੈ। ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਪੰਜਾਬ ਦੀ ਐਕਸਾਈਜ਼ ਪਾਲਿਸੀ ਹੈ ਉਹਦੇ 'ਚ ਜਿਹੜਾ ਵੱਡੀ ਮਾਤਰਾ ਜਿਹੜੀ ਸ਼ਰਾਬ ਦੀ ਵਿਕਦੀ ਹੈ, ਵੱਡਾ ਜਿਹੜਾ ਰੈਵਨਿਊ ਆਉਂਦਾ ਉਹ ਦੇਸੀ ਸ਼ਰਾਬ ਤੋਂ ਆਉਂਦਾ, ਔਰ ਦੇਸੀ ਸ਼ਰਾਬ ਨੂੰ ਕੰਜ਼ੂਮ ਕੌਣ ਕਰਦਾ? ਗਰੀਬ ਬੰਦਾ, ਆਮ ਬੰਦਾ, ਦਿਹਾੜੀਦਾਰ ਬੰਦਾ ਉਹਨੂੰ ਕੰਜ਼ੂਮ ਕਰਦਾ, ਔਰ ਉਸ ਦੇਸੀ ਸ਼ਰਾਬ ਦੇ ਰੂਪ ਦੇ ਵਿੱਚ ਜ਼ਹਿਰ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਇਸ ਤੋਂ ਜ਼ਿਆਦਾ ਖਤਰਨਾਕ ਚੀਜ਼ ਹੋਰ ਕੀ ਹੋ ਸਕਦੀ ਹੈ? ਔਰ ਇਹ ਮਾਫੀਆ ਰਾਜ ਦਾ ਲੱਕ ਤੋੜਨ ਦੇ ਲਈ ਜਦੋਂ ਲੋਕ ਪੰਜਾਬ ਦੇ ਲੋਕ ਸੜਕਾਂ ਪਰ ਆਉਂਦੇ ਆ, ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਸੜਕ ਪਰ ਆਉਂਦੇ ਆ, ਉਹਨਾਂ ਨੂੰ ਲਾਠੀ ਦੇ ਨਾਲ, ਡੰਡੇ ਦੇ ਨਾਲ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਹੁਣ ਇਹ ਸਮਾਂ ਦਬਣ ਦਾ ਨਹੀਂ, ਪੰਜਾਬ ਦੇ ਵਿੱਚ ਵੱਡੀ ਮੂਵਮੈਂਟ, ਜੇਕਰ ਇਹ ਪਾਰਟੀਆਂ ਇਸ ਤਰੀਕੇ ਨਾਲ ਲੁਕਣ ਪੀਟੀ ਖੇਲਣਗੀਆਂ ਕਦੇ ਕਦੇ। ਠੀਕ ਠੀਕ ਹੈ, ਕਲੇਅਰ ਸਾਹਿਬ, ਜਿਹੜੀ ਮੁੱਖ ਧਿਰ ਹੈਗੀ ਆ ਸੱਤਾ ਧਿਰ, ਉਹ ਵੀ ਸਰ ਐਡਮਿਟ ਕਰ ਰਹੀ ਆ ਸ਼ਰਾਬ ਮਾਫੀਆ ਹੈਗਾ ਮੌਜੂਦਾ ਸਮੇਂ ਵਿੱਚ, ਉਹ ਕਹਿ ਰਹੇ ਹੈਗੇ ਆ। ਸਰ ਤੁਹਾਨੂੰ ਮੰਨਣ 'ਚ ਕੀ ਇਤਰਾਜ਼ ਆ? ਹੁਣ ਤਾਂ ਸਰਕਾਰ ਨਹੀਂ ਹੈਗੀ ਤੁਹਾਡੀ, ਕਲੇਅਰ ਸਾਹਿਬ ਕਿਉਂ ਨਹੀਂ ਐਡਮਿਟ ਕਰਦੇ ਪਏ ਤੁਸੀਂ? ਕੇਪੀ ਜੀ, ਮੈਂ ਫੇਰ ਦੁਬਾਰਾ ਗੱਲ ਕਹਿੰਦੇ ਹਾਂ ਕਿ ਇਹ ਐਡਮਿਟ ਕਰਦੇ ਨੇ ਬਾਜਵਾ ਸਾਹਿਬ, ਦੂਲੋ ਸਾਹਿਬ, ਔਰ ਬੜੀ ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਵੀਰ ਇਸ ਗੱਲ ਨੂੰ ਐਡਮਿਟ ਕਰਦਾ ਕਿ ਪੰਜਾਬ ਦੇ ਵਿੱਚ ਮਾਫੀਆ, ਔਰ ਮਾਫੀਆ ਦਾ ਪੈਮਾਨਾ ਸਿੱਧਾ ਸਿੱਧਾ, ਤੁਸੀਂ ਸਾਡੇ ਵਕਤ ਦੀ ਐਕਸਾਈਜ਼ ਡਿਊਟੀ ਚੱਕ ਲਓ, ਅੱਜ ਕਾਂਗਰਸ ਦੇ ਟਾਈਮ ਦੀ ਐਕਸਾਈਜ਼ ਡਿਊਟੀ ਚੱਕ ਲਓ, ਉਹਦੇ ਫਰਕ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ ਕਿ ਮਾਫੀਆ ਕਿਹਦੇ ਸਮੇਂ 'ਚ ਕੀ ਕੰਮ ਕਰ ਰਿਹਾ। ਸੋ ਮੇਰਾ ਸਿੱਧਾ ਸਵਾਲ ਇਹ ਹੈਗਾ ਕਿ ਅਗਰ 2 ਦਿਨਾਂ ਦੇ ਵਿੱਚ ਇੰਨਾ ਲਾਣ ਇਹ ਸਰਕਾਰ ਫੜ ਸਕਦੀ ਹੈ, ਔਰ ਇਹ ਉਸ ਇਹਨਾਂ ਦਾ ਸਟੇਟਮੈਂਟ ਹੈ, ਪੁਲਿਸ ਦੀ ਸਟੇਟਮੈਂਟ ਹੈ ਕਿ ਐਸੀ ਜਗ੍ਹਾ ਚਲੋ ਕਲੇਅਰ ਸਾਹਿਬ ਕੋਈ ਪਹੁੰਚ ਨਹੀਂ ਸਕਦਾ। ਕਲੇਅਰ ਸਾਹਿਬ, ਮੈਂ ਸਵਾਲ ਸਿੱਧਾ ਕਰ ਦਿੰਦਾ ਸਰ, ਹੋਰ ਸੌਖਾ ਕਰ ਦਿੰਦਾ। ਕਲੇਅਰ ਸਾਹਿਬ, ਤੁਹਾਡੇ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਇਹਦਾ ਮਤਲਬ ਬਣਦਾ ਕਿ ਐਕਸਾਈਜ਼ ਹੈ ਜਿਹੜਾ ਲੁੱਟਿਆ ਗਿਆ ਉਹ ਤੁਹਾਡੇ ਵੇਲੇ ਘੱਟ ਲੁੱਟਿਆ ਗਿਆ, ਹੁਣ ਜ਼ਿਆਦਾ ਲੁੱਟਿਆ ਜਾ ਰਿਹਾ, ਯਾਨੀ ਕਿ ਮਾਫੀਆ ਉਦੋਂ ਛੋਟਾ ਕੰਮ ਕਰਦਾ ਸੀ ਹੁਣ ਵੱਡਾ ਕਰਦਾ ਪਿਆ, ਇਹੀ ਕਹਿਣਾ ਚਾਹ ਰਹੇ ਹੋ? ਕੇਪੀ ਜੀ, 100% ਗਵਰਨੈਂਸ ਕੋਈ ਵੀ ਨਹੀਂ ਦੇ ਸਕਦਾ ਹੁੰਦਾ, ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ, ਪਰ ਜੋ ਇਸ ਮੌਜੂਦਾ ਸਰਕਾਰ ਨੇ ਮਾਫੀਆ ਦਾ ਨੰਗਾ ਨਾਚ ਖੇਡਿਆ ਔਰ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ, ਸਰ ਤੁਹਾਡੇ ਵੇਲੇ ਮਾਫੀਆ ਹੈਗਾ ਸੀ?
ਕਲੀਅਰ ਸਰ, ਮੈਂ ਇਹ ਸਵਾਲ ਛੱਡਣਾ ਨਹੀਂ ਸਰ, ਤੁਹਾਡੇ ਲਈ ਮਾਫੀ ਆਏਗਾ ਸੀ। ਕੇਪੀ ਜੀ ਮੈਂ ਫਿਰ ਦੁਬਾਰਾ ਕਹਿ ਦਿਆਂ 100% ਗਵਰਨੈਂਸ ਕੋਈ ਨਹੀਂ ਦੇ ਸਕਦਾ, ਕਮੀਆਂ ਪੇਸ਼ੀਆਂ ਰਹਿ ਜਾਂਦੀਆਂ। ਮਾਫੀ ਆਏਗਾ ਸੀ, ਇਹ ਸ਼ਬਦ ਕਿਉਂ ਨਹੀਂ ਬੋਲਦੇ ਪਏ ਤੁਸੀਂ? ਸਰਕਾਰ ਦੇ ਵਿੱਚ ਹੋਇਆ ਇਹ ਕਦੇ ਮਿਲਣਾ ਨਹੀਂ ਹੋਇਆ ਅੱਜ ਤੱਕ ਪੰਜਾਬ ਦੇ ਵਿੱਚ। ਚਲੋ, ਮੈਨੂੰ ਲੱਗਦਾ ਤੁਸੀਂ ਇਹ ਸ਼ਬਦ ਹੀ ਬੋਲਣਾ ਚਾਹੁੰਦੇ, ਮਾਫੀਆ ਸ਼ਬਦ ਤੁਸੀਂ ਸਿਰਫ ਜਦੋਂ ਵਿਰੋਧੀ ਧਿਰ ਚੁਣਨੇ ਉਦੋਂ ਤੁਹਾਨੂੰ ਸ਼ਬਦ ਠੀਕ ਲੱਗਦਾ ਹੈ, ਜੋ ਸੱਤਾ ਧਿਰ ਵਿੱਚ ਸੀ ਉਦੋਂ ਸ਼ਬਦ ਠੀਕ ਲੱਗਦਾ। ਇੱਕ ਗੱਲ ਇਹਨਾਂ ਦੀ ਨੂੰ ਐਪਰੀਸ਼ੀਏਟ ਕਰਨਾ ਬਣਦਾ, ਕਲੀਅਰ ਸਾਹਿਬ ਜੀ ਨੂੰ ਠੀਕ ਹੈ, ਜੇ ਉਹਨਾਂ ਨੇ ਐਡਮਿਟ ਨਹੀਂ ਕੀਤਾ ਤਾਂ ਉਹਨਾਂ ਨੇ ਡਿਨਾਈ ਵੀ ਨਹੀਂ ਕੀਤਾ, ਇਹ ਪੰਜਾਬ ਦੇ ਲੋਕਾਂ ਨੂੰ ਆਪ ਪਤਾ ਕਿ ਮਾਫੀਆ ਕਿਵੇਂ ਦੀ ਚੱਲ ਰਹੀ ਹੈ। ਚਲੋ, ਇੱਕ ਹੋਰ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਇਹ ਸਿਆਸਤ ਤੋਂ ਸਾਰੇ ਸਵਾਲ ਕਰਨੇ ਪੈਂਦੇ, ਹਾਲਾਂਕਿ ਸਿਆਸਤ ਦਾ ਹੱਕ ਹੈ, ਸੰਵਿਧਾਨਕ ਹੱਕ ਹੈ ਉਹਨਾਂ ਨੂੰ ਮਿਲਿਆ ਹੋਇਆ ਕਿ ਉਹ ਕਿਹੜੇ ਸਵਾਲ ਦਾ ਜਵਾਬ ਕਿਸ ਤਰੀਕੇ ਨਾਲ ਦੇਣ, ਇਹ ਉਹਨਾਂ ਦੀ ਮਰਜ਼ੀ ਹੈਗੀ ਹੈ। ਤਾਂ ਸਾਡਾ ਕੰਮ ਹੈ ਤੁਹਾਡੇ ਸਵਾਲ ਇਹਨਾਂ ਦੇ ਅੱਗੇ ਰੱਖਣੇ, ਜੇ ਤੁਹਾਡੇ ਸਵਾਲ ਅਸੀਂ ਇਹਨਾਂ ਦੇ ਅੱਗੇ ਨਹੀਂ ਰੱਖਾਂਗੇ ਫਿਰ 2 ਦਿਨ 'ਚ ਕੀ ਕਰਨਗੇ ਕੈਪਟਨ ਸਾਨੂੰ ਨਹੀਂ ਪਤਾ ਲੱਗਿਆ। ਵਾਪਸ ਆ ਰਹੇ ਹਾਂ, ਤੁਹਾਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਵਿੱਚ ਸ਼ਰਾਬ ਕਾਂਡ 'ਤੇ ਤਾਂ ਪੀ ਸਿਆਸਤ ਅਸਲ ਮੁੱਦੇ ਨੂੰ ਵਿਸਾਰ ਤਾਂ ਨਹੀਂ ਜਾਵੇਗੀ? ਕਲੀਅਰ ਸਾਹਿਬ, ਚਲੋ ਹੁਣ ਤੁਸੀਂ ਸਾਰਿਆਂ ਨੇ ਐਡਮਿਟ ਕਰ ਲਿਆ ਪੰਜਾਬ ਵਿੱਚ ਮਾਫੀਆ ਹੈਗਾ, ਤੁਸੀਂ ਵਿਰੋਧੀ ਧਿਰ ਵਿੱਚੋਂ, ਸਵਾਲ ਇਹ ਆ ਕਲੀਅਰ ਸਾਹਿਬ, ਹੱਲ ਕੋਈ ਹੈਗਾ ਸਰ? ਕੋਈ ਸਲਾਹ ਦੇ ਦਿਓ, ਤੁਹਾਡਾ ਤਾਂ ਇੰਨਾ ਤਜਰਬਾ, ਇੰਨੀ ਦੇਰ ਤੁਸੀਂ ਸਰਕਾਰ ਚਲਾਈ ਹੈ। ਕਲੀਅਰ ਸਾਹਿਬ, ਕੇ ਪੀ ਜੀ, ਇਹਦਾ ਸਭ ਤੋਂ ਵੱਡਾ ਹੱਲ ਹੈ, ਜੇ ਐਡਮਿਨਿਸਟ੍ਰੇਸ਼ਨ ਤੁਹਾਡੀ ਵਧੀਆ ਹੈਗੀ, ਤੁਹਾਡਾ ਐਕਸਾਈਜ਼ ਡਿਪਾਰਟਮੈਂਟ, ਗੱਲ ਇਹ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਇਸ ਟਾਈਮ ਐਡਮਿਨਿਸਟ੍ਰੇਸ਼ਨ ਦੀ ਕਮੀ ਹੈ, ਇੱਛਾ ਸ਼ਕਤੀ ਦੀ ਕਮੀ ਹੈ, ਜਿਹੜੇ ਇਹਨਾਂ ਦੇ ਨੀਚੇ ਲੂਪ ਹੋਲਸ ਖੁੱਲੇ ਨੇ, ਔਰ ਇਹ ਸਾਰਾ ਕੁਛ ਉਹਨਾਂ ਦੇ ਥਰੂ ਹੋ ਰਿਹਾ। ਔਰ ਐਡਮਿਨਿਸਟ੍ਰੇਸ਼ਨ ਨੂੰ ਅਗਰ ਸਾਊਂਡ ਕਰੋਗੇ, ਐਕਸਾਈਜ਼ ਡਿਪਾਰਟਮੈਂਟ ਨੂੰ ਅਗਰ ਪੁਲ ਅਪ ਕਰੋਗੇ, ਤਾਂ ਮੈਨੂੰ ਨਹੀਂ ਲੱਗਦਾ ਸਾਰਾ ਕੁਛ ਹੋ ਸਕਦਾ। ਜਿੱਥੇ ਸਾਰੇ ਪੰਜਾਬ ਦੇ ਵਿੱਚ ਲੋਕਡਾਊਨ ਹੈ, ਨਾਈਟ ਕਰਫਿਊ ਚੱਲ ਰਿਹਾ, ਉੱਥੇ ਇੰਨੇ ਵੱਡੇ ਪੈਮਾਨੇ ਤੇ ਲਾਣ ਦਾ ਮਿਲ ਜਾਣਾ ਔਰ ਇੱਧਰੋਂ ਇੱਧਰ ਸ਼ਰਾਬ ਦਾ ਚਲੇ ਜਾਣਾ, ਇਹ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਦੀ ਕਮੀ ਹੈ। ਔਰ ਮੈਂ ਫਿਰ ਦੁਬਾਰਾ ਕਹੂੰਗਾ ਕਿ ਐਡਮਿਨਿਸਟ੍ਰੇਸ਼ਨ ਨੂੰ ਸਾਊਂਡ ਕਰਨਾ ਪਊਗਾ, ਅਗਰ ਐਡਮਿਨਿਸਟ੍ਰੇਸ਼ਨ ਸਾਊਂਡ ਹੈ ਤਾਂ ਇਹ ਸਾਰਾ ਕੁਛ ਨਹੀਂ ਹੋ ਸਕਦਾ। ਸਰ, ਲੋਕਾਂ ਪਤਾ ਜਿਹੜੇ ਲੀਡਰ ਹੁੰਦੇ ਨਾ ਕਲੀਅਰ ਸਾਹਿਬ, ਜਦੋਂ ਚੋਣਾਂ ਹੁੰਦੀਆਂ ਕਿਸੇ ਵੀ ਕਿਸਮ ਦੀਆਂ, ਉਹ ਕਹਿੰਦੇ ਤੇਰੀ ਪੱਠੀ ਕੋਈ ਚੱਕ ਕੇ ਦਿਖਾਵੇ ਮੈਂ ਤੇਰੇ ਨਾਲ ਖੜਾ, ਉਹਨਾਂ ਨੂੰ ਕੀ ਕਹੋਗੇ ਸਰ? ਕਲੀਅਰ ਸਾਹਿਬ, ਉਹਨਾਂ ਦਾ ਤੁਸੀਂ ਕਹਿਣਾ ਨਾ, ਉੱਥੇ ਐਡਮਿਨਿਸਟ੍ਰੇਸ਼ਨ ਕੰਮ ਨਹੀਂ ਕਰਦੀ ਸਰ, ਉੱਥੇ ਪੋਲੀਟੀਕਲ ਵਿੱਲ ਕੰਮ ਕਰਦੀ ਹੈ, ਉਹਨਾਂ ਨੇ ਵੋਟਾਂ ਲੈਣੀ ਹੁੰਦੀਆਂ ਉੱਥੋਂ। ਇਸ ਗੱਲ ਤੋਂ ਸ਼ੁਰੂ ਕੀਤੀ ਹੈ ਕਿ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਮੈਂ ਐਡਮਿਟ ਕਰਦਾ, ਇਹ ਸਰ ਇਹ ਉਰੇ ਬੈਠਾ ਹਰ ਚੱਕ ਤੇ ਐਡਮਿਟ ਕਰਦਾ। ਚਲੋ, ਪਰ ਜੇ ਤੁਹਾਡੀ ਐਡਮਿਨਿਸਟ੍ਰੇਸ਼ਨ ਸਟਰੋਂਗ ਹੈ ਤਾਂ ਤੁਸੀਂ ਕਾਫੀ ਹੱਦ ਤੱਕ ਇਸ ਚੀਜ਼ ਨੂੰ ਨੱਥ ਪਾ ਸਕਦੇ ਹੋ। ਚਲੋ, ਹੁਣ ਤੁਸੀਂ ਬੜਾ ਵਧੀਆ ਪੁਆਇੰਟ ਇਹ ਚੱਕਿਆ ਕਿ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਇਹ ਸਭ ਕੁਛ ਨਹੀਂ ਹੋ ਸਕਦਾ। ਚਹਿਲ ਸਾਹਿਬ, ਤੁਸੀਂ ਵੀ ਮੰਨਦੇ ਹੋ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਇਹ ਸਭ ਕੁਛ ਨਹੀਂ ਹੋ ਸਕਦਾ? ਮੈਂ ਤਾਂ ਜੀ ਤੁਹਾਨੂੰ ਪਹਿਲੇ ਵੀ ਡਿਬੇਟ ਆਪਾਂ ਕੀਤੀ ਸੀ, ਉਦੋਂ ਵੀ ਮੈਂ ਤੁਹਾਨੂੰ ਇਹ ਗੱਲ ਕੀਤੀ ਸੀ ਵੀ ਜਿਹੜਾ ਨੈਕਸਸ ਹੈਗਾ ਪੋਲੀਟੀਸ਼ੀਅਨ ਦੇ ਨਾਲ ਮੇਲਜੋਲ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਚਹਿਲ ਸਾਹਿਬ ਫਿਰ ਇੱਕ ਨਾਲ ਬਿਆਨ ਵੀ ਲੈ ਲਓ ਕੈਪਟਨ ਸਾਹਿਬ ਦਾ। ਕੈਪਟਨ ਸਾਹਿਬ ਕਹਿੰਦੇ ਆ ਕਿ ਮਾਫੀਆ ਤੇ ਅਪਰਾਧੀਆਂ ਦਾ ਕੋਈ ਸਿਆਸੀ ਨਾਤਾ ਨਹੀਂ ਹੁੰਦਾ, ਸਗੋਂ ਉਹਨਾਂ ਦੀ ਲਾਲਸਾ ਹਰ ਹੀਲੇ ਪੈਸਾ ਕਮਾਉਂਦੀ ਹੁੰਦੀ ਹੈ। ਇਹਦਾ ਮਤਲਬ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਨੂੰ ਤੁਸੀਂ ਡਿਨਾਈ ਕਰ ਰਹੇ ਹੋ? ਚਹਿਲ ਸਾਹਿਬ, ਮੇਰੀ ਗੱਲ ਸੁਣੋ ਜੀ, ਲਾਲਸਾ ਹਰੇਕ ਬੰਦੇ ਦੀ ਆਪਣੀ ਜਗ੍ਹਾ ਤੇ ਹਰੇਕ ਦੀ ਹੁੰਦੀ ਹੈ। ਕੈਪਟਨ ਸਾਹਿਬ ਦਾ ਬਿਆਨ ਬਿਲਕੁਲ ਸਹੀ ਆ, ਹੁਣ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਆ ਉਹਨਾਂ ਦੀ ਵੀ ਕਈਆਂ ਦੀ ਲਾਲਸਾ ਹੁੰਦੀ ਹੈ ਪੈਸਾ ਕਮਾਉਣ ਨੂੰ ਸਿਆਸਤ ਚ ਆਉਂਦੇ ਆ, ਕਈ ਬੰਦੇ ਹੁੰਦੇ ਆ ਜਿਹੜੇ ਸਾਡੇ ਵਰਗੇ। ਸਰ ਉਹ ਕਹਿ ਰਹੇ ਬਿਆਨ ਦੁਬਾਰਾ ਸੁਣ ਲਓ ਸਰ, ਉਹ ਕਹਿ ਰਿਹਾ ਮਾਫੀਆ ਤੇ ਅਪਰਾਧੀਆਂ ਦਾ ਕੋਈ ਸਿਆਸੀ ਨਾਤਾ ਨਹੀਂ ਹੁੰਦਾ, ਸਗੋਂ ਉਹਨਾਂ ਦੀ ਲਾਲਸਾ ਹਰ ਹੀਲੇ ਪੈਸਾ ਕਮਾਉਂਦੀ ਹੁੰਦੀ ਹੈ। ਤੁਸੀਂ ਅੱਧਾ ਬਿਆਨ ਸੁਣਦੇ ਹੋ ਸਰ, ਅੱਧਾ ਨਹੀਂ ਸੁਣਦੇ ਪਏ, ਕਿਉਂ ਚੱਲ ਸਾਹਿਬ? ਇੱਥੇ ਨਹੀਂ ਸੱਚ ਬੋਲਿਆ ਜਾਂਦਾ? ਤੁਸੀਂ ਤਾਂ ਬਹੁਤ ਸੱਚ ਬੋਲਦੇ ਸੀ। ਮੈਂ ਤਾਂ ਪੂਰਾ ਸੱਚ ਬੋਲਦਾ ਵੀ ਜਿਹੜਾ ਮਾਫੀਆ ਹੈਗਾ, ਮਾਫੀਆ ਪੋਲੀਟੀਸ਼ੀਅਨਸ ਤੋਂ ਬਿਨਾਂ ਚੱਲਦਾ ਹੀ ਨਹੀਂ। ਇਹ ਨੈਕਸਸ ਦਾ ਦੈਟ ਇਜ਼ ਬਿਟਵੀਨ ਪੋਲੀਟੀਸ਼ੀਅਨਸ ਤੇ ਬਿਊਰੋਕਰੇਸੀ ਤੇ ਜਿਹੜੇ ਡਰੱਗ ਸਮਗਲਰਸ ਹੈਗੇ ਆ ਉਹਨਾਂ ਦੇ ਵਿੱਚ, ਇਹ ਹੁਣ ਲਾਲਸਾ ਸਾਰਿਆਂ ਨੂੰ ਹੁੰਦੀ ਹੈ ਪੈਸੇ ਦੀ। ਚਲੋ ਠੀਕ ਹੈ ਚੱਡਾ ਸਾਹਿਬ, ਸਾਨੂੰ ਲੋਕ ਇਹ ਵੀ ਕਹਿਣਗੇ, ਸਾਡੇ ਦਰਸ਼ਕ ਇਹ ਵੀ ਕਹਿਣਗੇ, ਤੁਸੀਂ ਇਹਨਾਂ ਨੂੰ ਮਨਾ ਕੇ ਕੀ ਲੈਣਾ? ਮਨਾਓ ਉਹਨਾਂ ਨੂੰ ਜਿਨ੍ਹਾਂ ਦੀ ਛਤਰ ਛਾਇਆ ਹੇਠ ਸਾਰਾ ਕੁਝ ਚੱਲਦਾ ਪਿਆ। ਚੱਡਾ ਸਾਹਿਬ, ਮੈਂ ਉਹਨਾਂ ਦਰਸ਼ਕਾਂ ਨੂੰ ਕੀ ਜਵਾਬ ਦਊਂਗਾ ਇਸ ਡਿਬੇਟ ਤੋਂ ਬਾਅਦ? ਦਿਨੇਸ਼ ਚੱਡਾ, ਦੇਖੋ ਮਨਾਉਣ ਦਾ ਮਤਲਬ ਸਿਰਫ ਇਹ ਹੈ ਕਿ ਮੀਡੀਆ ਦੇ ਅਸੀਂ ਮੀਡੀਆ ਤੇ ਅਸੀਂ ਓਪੋਜੀਸ਼ਨ, ਅਸੀਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਬੁਲਾਰਿਆਂ ਦੇ ਰਾਹੀਂ ਜਿਹੜੇ ਹੋਰ ਜਿਹੜੇ ਸਰਕਾਰ ਦੇ ਨੁਮਾਇੰਦੇ ਤੁਹਾਡੇ ਚੈਨਲ ਨੂੰ ਦੇਖ ਰਹੇ ਹੈ, ਤੁਹਾਡੀ ਡਿਬੇਟ ਨੂੰ ਸੁਣ ਰਹੇ ਹੈ, ਉਹਨਾਂ ਦੇ ਰਾਹੀਂ ਸਰਕਾਰ ਨੂੰ ਹਲੂਣਿਆ ਜਾਵੇ ਕਿ ਥੋੜਾ ਜਿਹਾ ਸ਼ਰਮ ਕਰ ਲਓ, ਪੰਜਾਬ ਦੇ ਵਿੱਚ ਹਾਲਾਤਾਂ ਨੂੰ ਇੰਨੇ ਬਦਤਰ ਨਾ ਬਣਾਓ। ਜੇ ਐਡੀ ਵੱਡੀ ਘਟਨਾ ਹੋਈ ਹੈ, ਜੇ ਬਾਕੀ ਤੁਸੀਂ ਮਾਫੀਆ ਰਾਜ ਨੂੰ ਕੰਟਰੋਲ ਕਰਨਾ ਚਾਹੁੰਦੇ ਹੈ, ਤਾਂ ਜਿਵੇਂ ਤੁਹਾਡੇ ਆਪਣੇ ਨੁਮਾਇੰਦਿਆਂ ਨੇ ਕਿਹਾ ਕਿ ਅਫਸਰ ਜਿਹੜੇ ਸਿਆਸਤਦਾਨਾਂ ਨੇ ਲਵਾਏ ਹੋਏ ਸੀਗੇ, ਉਹ ਸਰਪ੍ਰਸਤੀ ਦੇਣ ਵਾਲੇ ਮੰਤਰੀਆਂ ਦੇ ਉੱਪਰ ਕਰੋ ਪਰਚੇ ਦਰਜ, ਔਰ ਆਪਣੀ ਨੀਅਤ ਕਰੋ ਠੀਕ, ਤਾਂ ਪੰਜਾਬ ਦੇ ਵਿੱਚ ਮਾਫੀਆ ਰਾਜ ਜਿਹੜਾ ਉਹਦਾ ਲੱਕ ਤੋੜ।
ਕਈ ਸਟੇਟਾਂ ਦੇ ਵਿੱਚ ਤੁਹਾਡੇ ਮੰਤਰੀਆਂ ਨੇ ਵਿਜ਼ਿਟ ਕਰੇ, ਕਮੇਟੀਆਂ ਬਣਾ ਕੇ ਕਰੋੜਾਂ ਰੁਪਇਆ ਖਰਚ ਕੀਤਾ, ਉਹਨਾਂ ਕਾਗਜ਼ਾਂ ਨੂੰ ਕੱਢ ਲਓ, ਉਹਨਾਂ ਦੇ ਵਿੱਚੋਂ ਦੇਖ ਲਓ ਕਿ ਕਿਵੇਂ ਸਟੇਟ ਦਾ ਜਿਹੜਾ ਰੈਵਨਿਊ ਹੈ ਵਧਾਉਣਾ ਹੈ। ਸਗੋਂ ਆ ਮਾਫੀਆ ਦਾ ਰੈਵਨਿਊ ਵਧਾਉਣ ਵਾਲੀਆਂ ਨੀਤੀਆਂ ਨਾ ਚਲਾਈ ਜਾਓ, ਸਟੇਟ ਦਾ ਰੈਵਨਿਊ ਵਧਾਉਣ ਵਾਲੀਆਂ ਨੀਤੀਆਂ ਜਿਹੜੀਆਂ ਬਣਾਓ, ਜਿਹੜੇ ਕਾਗਜ਼ ਤੁਹਾਡੇ ਮੰਤਰੀਆਂ ਨੇ ਅੱਡ ਅੱਡ ਸਟੇਟਾਂ ਤੋਂ ਇਕੱਠੇ ਕਰਕੇ ਰੱਖੇ ਨੇ, ਜਿਹਨਾਂ ਬਾਰੇ ਮਨਪ੍ਰੀਤ ਬਾਦਲ ਚੋਣਾਂ ਤੋਂ ਪਹਿਲਾਂ ਦਾਅਵੇ ਕਰਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਬਣਾ ਦਾਂਗੇ, ਸਰਕਾਰ ਚਲਾਏਗੀ, ਉਹ ਗੱਲਾਂ ਹੁਣ ਕਿੱਥੇ ਗਈਆਂ? ਉਹਨਾਂ ਚੀਜ਼ਾਂ ਨੂੰ ਕੱਢ ਕੇ ਲਿਆਓ। ਠੀਕ ਹੈ ਰਾਣਾ ਬਲਜੀਤ ਸਿੰਘ ਚਹਿਲ, ਸਰਕਾਰੀ ਖਜ਼ਾਨੇ ਚੂਨਾ ਲੱਗਦਾ ਪਿਆ ਸਰ, ਹੁਣ ਤੁਸੀਂ ਤਨਖਾਹਾਂ ਰੋਕ ਕੇ ਬਹਿ ਗਏ ਹੋ। ਮੈਂ ਜੀ ਸਭ ਤੋਂ ਵੱਡਾ ਪੰਜਾਬ ਦਾ ਸਖਤ ਕਦਮ ਹੈ, ਉਹ ਸਖਤ ਕਦਮ ਚੁੱਕੋ। ਆਰੇ ਚੜਾ ਸਾਹਿਬ, ਆਰੇ ਚੜਾ ਸਾਹਿਬ, ਆਰੇ ਜਿਹੜਾ ਉਹ ਟੁੱਟਿਆ ਜਾ ਸਕਦਾ। ਹਾਂ ਚੱਲ ਸਾਹਿਬ, ਲਾਸਟ ਮਿੰਟ ਫਟਾਫਟ। ਸਭ ਤੋਂ ਵੱਡਾ ਪੰਜਾਬ ਦਾ ਜਿਹੜਾ ਰੈਵਨਿਊ ਆ ਉਹ ਐਕਸਾਈਜ਼ ਤੋਂ ਹੁੰਦਾ, ਬਿਨਾ ਕਿਸੇ ਗੱਲ ਦੀ ਝਿਜਕ ਤੋਂ ਬਿਨਾ ਮੈਂ ਗੱਲ ਕਹਿਣਾ ਵੀ ਐਕਸਾਈਜ਼ ਤੇ ਡਾਕਾ ਪਿਆ, ਇਹਨੂੰ ਖੋਰਾ ਲੱਗਿਆ। ਸੋ ਇਸ ਤਰ੍ਹਾਂ ਦੀ ਕੈਪਟਨ ਸਾਹਿਬ ਨੂੰ ਬੇਨਤੀ ਆ, ਕੋਈ ਏਦਾਂ ਦੀ ਐਕਸਾਈਜ਼ ਪਾਲਿਸੀ ਲਿਆਂਦੀ ਜਾਵੇ ਤਾਂ ਜੋ ਰਹਿੰਦੇ ਈਅਰਸ ਦੇ ਵਿੱਚ ਜੋ ਇਹ ਹੈਗਾ ਪੰਜਾਬ ਨੂੰ ਘਾਟਾ ਨਾ ਪਵੇ ਤੇ ਜੋ ਐਕਸਾਈਜ਼ ਜਨਰੇਟ ਹੋਵੇ ਅੱਗੇ ਨਾਲੋਂ। ਤੇ ਦੂਜੀ ਮੇਰੀ ਬੇਨਤੀ ਆ ਵੀ ਵਿਰੋਧੀ ਧਿਰ ਦੇ ਨਾਲ ਮੈਂ ਸਹਿਮਤ ਆ ਕਿ ਇਹਨਾਂ ਨੂੰ ਅੱਜ ਕੈਪਟਨ ਸਾਹਿਬ ਨੂੰ ਮਿਲਣਾ ਚਾਹੀਦਾ ਸੀ, ਪਰ ਇਹਨਾਂ ਨੂੰ ਵੀ ਜਾਇਜ਼ ਮੰਗਾਂ ਰੱਖਣੀਆਂ ਚਾਹੀਦੀਆਂ। ਕੱਲ੍ਹ ਇਹਨੇ ਮੰਗ ਰੱਖ ਰਹੇ ਸੀ ਵੀ ਜਿਹੜੇ ਸ਼ਰਾਬ ਪੀ ਕੇ ਮਰ ਗਏ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿਓ। ਸੋ ਇਹੋ ਜੀ ਹੋਸ਼ੀ ਸਿਆਸਤ ਨਾ ਕਰਨ, ਸਿਆਸਤ ਚੰਗੀ। ਆਪਾਂ ਆਪਾਂ ਮਿਸਟਰ ਚਹਿਲ, ਆਪਾਂ ਉਸ ਬਿਆਨ ਨੂੰ ਪ੍ਰਮੋਟ ਨਾ ਕਰੀਏ ਸਰ, ਇੱਕ ਮਿੰਟ ਮਿਸਟਰ ਚੱਡਾ, ਮਿਸਟਰ ਚੱਡਾ ਇੱਕ ਮਿੰਟ ਪਲੀਜ਼, ਮਿਸਟਰ ਚੱਡਾ ਇੱਕ ਮਿੰਟ ਪਲੀਜ਼, ਮੇਰਾ ਇਹਨੂੰ ਕਲੈਰਿਟੀ। ਮੈਂ ਆ ਰਿਹਾ। ਚਹਿਲ ਸਾਹਿਬ, ਆਪਾਂ ਉਸ ਬਿਆਨ ਨੂੰ ਪ੍ਰਮੋਟ ਨਾ ਕਰੀਏ ਸਰ, ਨਾ ਕਰੀਏ। ਨਹੀਂ ਨਹੀਂ ਮੇਰੀ ਗੱਲ ਸੁਣੋ, ਜਿਹੜੀ ਚੀਜ਼ ਸਾਨੂੰ ਲੱਗਦੀ ਆ ਸਾਡੇ ਉਲਟਾ ਉਹਨੂੰ ਅਸੀਂ ਫੇਕ ਕਹਿ ਦਿੰਦੇ ਹਾਂ ਜਾਂ ਅਸੀਂ ਕਹਿ ਦਿੰਦੇ ਹਾਂ ਪ੍ਰਮੋਟ ਨਾ ਕਰੀਏ, ਪਰ ਜਾਇਜ਼ ਮੰਗਾਂ ਰੱਖਣੀਆਂ ਚਾਹੀਦੀਆਂ। ਨਕਾਮੀਆਂ ਬੜੇ ਵੱਡੇ ਜਿਗਰੇ ਦੇ ਨਾਲ ਮੰਨੀਆਂ, ਮੈਂ ਇਹਨਾਂ ਨੂੰ ਬੜੇ ਸਤਿਕਾਰਕ ਤਰੀਕੇ ਨਾਲ ਜਵਾਬ ਦੇਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਕਿਸੇ ਲੀਡਰ ਦਾ ਅਜਿਹਾ ਕੋਈ ਬਿਆਨ ਨਹੀਂ ਆਇਆ। ਇਹ ਸਿਰਫ ਸ਼ਰਾਰਤਵਾਦੀ ਜਾਂ ਕੋਈ ਫੇਕ ਨਿਊਜ਼ ਜਿਹੜੀਆਂ ਉਹ ਮੀਡੀਆ ਦੇ ਵਿੱਚ ਪਾਈਆਂ ਜਾ ਸਕਦੀਆਂ ਨੇ। ਜੇ ਸਾਡੇ ਪਾਰਟੀ ਦੇ ਸਾਡੀ ਪਾਰਟੀ ਦੇ ਕਿਸੇ ਵੱਡੇ ਲੀਡਰ ਦਾ, ਕਿਸੇ ਜ਼ਿੰਮੇਵਾਰ ਲੀਡਰ ਦਾ ਜੇ ਕੋਈ ਅਜਿਹਾ ਬਿਆਨ ਹੈਗਾ ਤਾਂ ਇਹ ਗੱਲ ਕਰਨ, ਅਦਰਵਾਈਜ਼ ਸ਼ਰਾਰਤਬਾਜ਼ੀ ਦੇ ਨਾਲ ਛਪੀਆਂ ਖਬਰਾਂ ਦੇ ਆਧਾਰ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਆਮ ਆਦਮੀ। ਤੁਸੀਂ ਸਰ ਜੇ ਸ਼ਰਾਰਤਬਾਜ਼ੀ ਹੋਈ ਹੈ ਸਰ, ਤੁਸੀਂ ਉਸ ਖਬਰ ਨੂੰ ਕਾਊਂਟਰ ਕੀਤਾ? ਇੱਕ ਮਿੰਟ ਮਿਸਟਰ ਚਾਲ, ਮੈਂ ਤੁਹਾਨੂੰ ਆ ਫੋਨ ਦੇ ਵਿੱਚ ਦੱਸ ਦਿੰਦਾ, ਸਾਡੀ ਟੀਮ ਨੇ ਬਕਾਇਦਾ ਇਹ ਐਲਾਨ ਕੀਤਾ ਕਿ ਇਹ ਜਿਹੜੀ ਨਿਊਜ਼ ਹੈ ਫੇਕ ਨਿਊਜ਼, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਐਲਾਨ ਕੀਤਾ ਸਰ, ਮੈਂ ਕਹਿ ਰਿਹਾ ਸਰ, ਤੁਸੀਂ ਕੋਈ ਕਾਰਵਾਈ ਦੀ ਡਿਮਾਂਡ ਕਰਦੇ ਪਏ ਹੋ? ਕਾਊਂਟਰ ਤਾਂ ਉਸ ਚੀਜ਼ ਨੂੰ ਕਰਨਾ ਬਣਦਾ ਜਿਹੜਾ ਕੋਈ ਅਸੀਂ ਕੋਈ ਕੰਮ ਕੀਤਾ ਹੋਵੇ, ਜਿਹੜਾ ਸਾਡੀ ਪਾਰਟੀ ਦਾ ਸਟੈਂਡ ਕਦੇ ਰਿਹਾ ਹੀ ਨਹੀਂ, ਨਾ ਸਾਡੀ ਪਾਰਟੀ ਨੇ ਕੋਈ ਇਸ ਤਰ੍ਹਾਂ ਦੀ ਮੰਗ ਕੀਤੀ ਹੈ। ਇਹ ਤਾਂ ਗੱਲ ਆਪ ਜਿਹੜਾ ਇੱਕ ਕਾਮਨ ਸੈਂਸ ਵਾਲਾ ਬੰਦਾ ਆਪ ਸਮਝ ਸਕਦਾ ਕਿ ਇਹ ਆਮ ਆਦਮੀ ਪਾਰਟੀ ਦਾ ਸਟੈਂਡ ਨਹੀਂ ਹੈ, ਨਾ ਕਿਸੇ ਸਾਡੇ ਜ਼ਿੰਮੇਵਾਰ ਬੰਦੇ ਨੇ ਕੋਈ ਐਸਾ ਬਿਆਨ ਦਿੱਤਾ ਜੀ। ਕੋਈ ਤੁਸੀਂ ਦੱਸ ਦੋ ਕਿਸੇ ਨਿਊਜ਼ ਚੈਨਲ ਦੇ ਉੱਪਰ ਸਾਡੇ ਬੁਲਾਰੇ ਨੇ ਜਾਂ ਕਿਸੇ ਨੇ ਕੋਈ ਐਸਾ ਬਿਆਨ ਦਿੱਤਾ ਹੋਵੇ। ਹਾਂ ਮਿਸਟਰ ਚਾਲ, ਚਾਲ ਸਾਹਿਬ ਆਵਾਜ਼ ਆ ਰਹੀ ਮੇਰੀ? ਇਹ ਗੱਲ ਸੁਣੋ ਬਾਈ ਜੀ, ਮੈਂ ਤੁਹਾਨੂੰ ਬਕਾਇਦਾ ਅਗਲੀ ਡਿਬੇਟ ਤੇ ਆ ਜਾਓ, ਮੈਂ ਤੁਹਾਨੂੰ ਨਿਊਜ਼ ਪੇਪਰ ਦਿਖਾ ਦੂੰਗਾ। ਉਹ ਮੇਰੇ ਕੋਲੇ ਪਿਆ ਹੈਗਾ ਚਾਲ ਸਾਹਿਬ, ਮੇਰੇ ਕੋਲੇ ਪਿਆ, ਲੈ ਲਿਓ, ਮੇਰੇ ਕੋਲ ਲੈ ਲਿਓ, ਪਿਆ ਮੇਰੇ ਕੋਲੇ, ਪਿਆ ਨਾ ਤੁਹਾਡੇ ਕੋਲੇ। ਫਿਰ ਏਸੀ ਨੂੰ ਕਾਊਂਟਰ ਕਿਉਂ ਕਰ ਰਹੇ ਆ ਗਲਤ ਤਰੀਕੇ ਨਾਲ? ਜੋ ਸਾਡਾ ਸਟੈਂਡ ਹੈ ਹੀ ਨਹੀਂ, ਉਹਨੂੰ ਕਿਉਂ ਉਹਨੂੰ ਕਿਉਂ ਨਾ ਕਾਊਂਟਰ ਕਰੀਏ? ਜੋ ਸਾਡੀ ਪਾਰਟੀ ਦੀ ਅਸੀਂ ਨਾ ਕੋਈ ਡਿਮਾਂਡ ਹੈ, ਜਿਹੜੀ ਤੁਸੀਂ ਚਾਲ ਸਾਹਿਬ ਸਾਡੀਆਂ ਜਿਹੜੀਆਂ ਡਿਮਾਂਡ ਸੀਗੀਆਂ ਉਹਨਾਂ ਡਿਮਾਂਡਸ ਨੂੰ ਲੈ ਕੇ ਕੈਪਟਨ ਸਾਹਿਬ ਦੇ ਕੋਲ ਗਏ ਸੀਗੇ, ਉਹ ਮੰਗ ਪੱਤਰ ਲੈ ਕੇ ਤੁਸੀਂ ਪੜ੍ਹ ਲੈਂਦੇ ਕਿ ਕੀ ਲਿਖਿਆ ਸੀਗਾ ਉਹਦੇ ਵਿੱਚ। ਠੀਕ ਹੈ, ਹਾਂ ਮਿਸਟਰ ਕਲੇਰ, ਠੀਕ ਹੈ ਚਾਲ ਸਾਹਿਬ ਤੁਹਾਡਾ ਆਰਗੂਮੈਂਟ ਵੀ ਆ ਗਿਆ, ਚੱਡਾ ਸਾਹਿਬ ਤੁਹਾਡਾ ਆਰਗੂਮੈਂਟ ਵੀ ਆ ਗਿਆ, ਸ਼੍ਰੋਮਣੀ ਅਕਾਲੀ ਦਲ ਵੀ ਕੁਝ ਕਹਿਣਾ ਚਾਹੁੰਦਾ। ਹਾਂਜੀ ਕਲੇਰ ਸਾਹਿਬ ਬੋਲੋ, ਇੱਕ ਮਿੰਟ ਪਲੀਜ਼ ਚਾਲ ਸਾਹਿਬ, ਆਰਗੂਮੈਂਟ ਹੋ ਗਿਆ, ਆਪਾਂ ਇੱਕ ਮੁੱਦੇ ਦੀ ਰਗਵਾਂਗੇ ਫਿਰ। ਹਾਂਜੀ ਮਿਸਟਰ ਕਲੇਰ, ਕੇਪੀ ਜੀ ਮੈਂ ਸਿਰਫ ਚੱਡਾ ਸਾਹਿਬ ਚੈਨਲ ਦੇ ਉੱਤੇ ਬੈਠੇ, ਮੈਂ ਚੱਡਾ ਸਾਹਿਬ ਨੂੰ ਇਹ ਕਹੂੰਗਾ ਕਿ ਜਿਹੜੇ MLA ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਜਾ ਚੁੱਕੇ ਨੇ ਔਰ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਹੋ ਰਹੇ, ਉਹ ਇਹਨਾਂ ਵੱਲ ਨੇ ਉੱਧਰ ਨੇ, ਪਹਿਲਾਂ ਆਮ ਆਦਮੀ ਪਾਰਟੀ ਆਪਣੀ ਸਥਿਤੀ ਸਪਸ਼ਟ ਕਰੇ, ਕਿਉਂਕਿ ਕਲੇਅਰ ਸਾਹਿਬ ਰਹਿਣ ਦੋ ਇਹਨਾਂ ਮੁੱਦਿਆਂ ਨੂੰ ਚੱਕ ਕੇ। ਚੱਡਾ ਸਾਹਿਬ ਬਹੁਤ ਧੰਨਵਾਦ ਤੁਹਾਡਾ, ਕਲੇਅਰ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਚੱਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ। ਮੈਂ ਸਵਾਲ ਇਹ ਕੀਤਾ ਸੀ ਸਰ, ਕਿਸੇ ਮੁੱਦੇ ਨੂੰ ਵਿਸਾਰ ਤਾਂ ਨਹੀਂ ਜਾਊਗੀ ਸਿਆਸਤ, ਉਸੇ ਸਵਾਲ ਦਾ ਜਵਾਬ ਵੀ ਤੁਸੀਂ ਸਾਰੇ ਲੋਕ ਦੇ ਰਹੇ ਹੋ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਮੇਰੇ ਕੋਲ ਵਕਤ ਨਹੀਂ ਹੈ। ਪੰਜਾਬ ਵਿੱਚ ਸ਼ਰਾਬ ਕਾਂਡ ਤੱਪੀ ਸਿਆਸਤ, ਅਸਲ ਮੁੱਦੇ ਨੂੰ ਵਿਸਾਰ ਤਾਂ ਨਹੀਂ ਜਾਵੇਗੀ, ਸਾਨੂੰ ਇਹ ਡਰ ਲੱਗ ਰਿਹਾ ਕਿ ਅਸਲ ਮੁੱਦੇ ਨੂੰ ਪਾਸੇ ਤਾਂ ਨਹੀਂ ਕੀਤਾ ਜਾਵੇਗਾ। ਇਨਸਾਫ ਮਿਲਣਾ ਚਾਹੀਦਾ, ਇਸ ਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਸਵਾਲ ਇਹ ਹੈਗਾ, 2 ਦਿਨ ਵਿੱਚ ਕੀ ਕਰਨਗੇ ਕੈਪਟਨ? 2 ਦਿਨ ਬਾਅਦ ਕੈਪਟਨ ਸਾਹਿਬ ਜੋ ਕਰਨਗੇ, ਉਸ ਤੋਂ ਬਾਅਦ
ਜੋ ਕੀਤਾ ਹੋਇਆ ਹੋਊਗਾ ਸਾਡੇ ਸਾਹਮਣੇ ਹੋਊਗਾ, ਅਸੀਂ ਉਸ 'ਤੇ ਵੀ ਡਿਬੇਟ ਕਰਾਂਗੇ। ਕਿਉਂਕਿ ਪਹਿਲਾਂ 4 ਹਫ਼ਤੇ ਮੰਗੇ ਸੀ ਨਸ਼ੇ ਲੱਕ ਤੋੜਾਂਗੇ, ਹੁਣ 2 ਦਿਨ ਕਿਹਾ, 2 ਦਿਨ 'ਚ ਕਾਰਵਾਈ ਹੋਊਗੀ, ਫਿਰ ਨਾਲ ਇਹ ਕਿਹਾ ਕਿ ਸ਼ਰਾਬ ਮਾਫੀਆ ਖਤਮ ਕਰਕੇ ਛੱਡਾਂਗਾ। ਉਹ ਸਰਕਾਰ ਜਦੋਂ ਜਾਊਗੀ, ਸਰਕਾਰ ਦਾ ਕਾਰਜਕਾਲ ਖਤਮ ਹੋਊਗਾ, ਉਦੋਂ ਸਵਾਲ ਕੀਤਾ ਜਾਊਗਾ। ਹੁਣ 2 ਦਿਨ ਵਿੱਚ ਕੀ ਕਰਨਗੇ ਕੈਪਟਨ, ਇਹ ਸਵਾਲ ਹੈ ਪੱਖ ਦਾ, ਇਸ ਸਵਾਲ ਦਾ ਜਵਾਬ 2 ਦਿਨ ਬਾਅਦ ਲਿਆ ਜ਼ਰੂਰ ਜਾਵੇਗਾ। ਬਹੁਤ ਧੰਨਵਾਦ।